ਜੇ ਆ ਕੇ ਤੁਹਾਡੀ ਕਮੇਟੀ 'ਚ ਕੋਈ ਪੈਸੇ ਮੰਗਦਾ ਜਾਂ ਗਲਤ ਕੰਮ ਕਰਦਾ ਫਿਰ ਤਾਂ ਰੋਕੋ। ਜੇ ਆ ਕਹਿੰਦਾ ਜੀ ਗੁਰਬਾਣੀ ਤਾਂ ਮੈਂ ਵਰਡ ਦੇ ਵਿੱਚ ਘਰ ਘਰ 'ਚ ਪਹੁੰਚਾਉਣੀ ਚਾਹੁੰਦਾ ਤੇ ਫਿਰ ਉਹਨੂੰ ਮਾੜੀ ਕਿਵੇਂ ਬੋਲੋਗੇ? ਦੇਖੋ ਜੀ ਉੱਥੇ ਤੇ ਤਿਰੰਗਾ ਲਾ ਕੇ ਨਹੀਂ ਜਾਣ ਦਿੱਤਾ, ਹਿੰਦੂਆਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਵਹਾਂ ਪੇ ਤੋਂ ਐਸੇ, ਵਹਾਂ ਪੇ ਤੋਂ ਆਤੰਕਵਾਦੀ, ਵਹਾਂ ਪੇ ਤੋਂ ਅਕਾਲ ਤਖ਼ਤ ਤਲਵਾਰੇ ਲਹਿਰਾਈ ਜਾਂਦੀ ਹੈ, ਉਹ ਵੀ ਚੈਨਲ ਵੀ ਹੈਗੇ ਨੇ, ਫਿਰ ਉਹ ਕਿਹੜੇ ਮੂੰਹ ਨਾਲ ਲੜ। ਅਗਲਾ ਕਹਿੰਦਾ ਜੀ ਮੈਂ ਸੇਵਾ ਚੁੱਕਣੀ ਗੁਰਬਾਣੀ ਦੀ, ਮੈਂ ਆਪਦੇ ਚੈਨਲ ਤੋਂ ਫ੍ਰੀ ਚਲਾਉਂਗਾ। ਆਪਾਂ ਕਹਿੰਦੇ ਨਹੀਂ, ਇੱਕ ਚੈਨਲ ਨੂੰ ਹੀ ਗੁਰਬਾਣੀ ਦਾ ਪਾਠ ਦੇਣਾ ਚਾਹੀਦਾ। ਕਿਉਂ ਦੇਣਾ ਚਾਹੀਦਾ? ਮੈਂ ਕਹਿੰਦਾ ਕਿਸੇ ਮਰਜ਼ੀ ਚੈਨਲ, ਸਾਡਾ ਉਸ ਨਾਲ ਲਿੰਕ ਨਹੀਂ ਬਣਦਾ, ਪਰ ਜੇ ਕੋਈ ਸੇਵਾ ਕਰਨੀ ਚਾਹੁੰਦਾ ਹੈ ਆਪਦੇ ਤਹਿ ਦਿਲੋਂ, ਆਪਦੀਆਂ ਕੰਡੀਸ਼ਨਾਂ ਲਾਗੂ ਆਪਦੇ ਚੈਨਲ ਤੇ ਕਰਦਾ ਹੈ, ਤੁਹਾਨੂੰ ਦੇ ਦਿਓ। ਸਾਡੇ ਦਿਮਾਗ 'ਚ ਇੱਕੋ ਹੀ ਹੈ ਕਿ ਸਾਡਾ ਭੱਠਾ ਪੰਜਾਬ ਦਾ ਵਾਇਆ ਇਹਨਾਂ ਨੇ। ਸਾਨੂੰ ਅੱਜ ਸਿੱਖਾਂ ਨੂੰ ਪੰਜਾਬ ਦੇ ਵਿੱਚ ਘੱਟ ਗਿਣਤੀ ਲਿਆਉਣ 'ਚ ਇਹਨਾਂ ਬੰਦਿਆਂ ਦਾ ਹਿੱਸਾ। ਸਰਦਾਰ ਸਾਹਿਬ ਕਿਤੇ ਸੋਚਿਆ ਕਿ ਤੁਹਾਡੇ ਅੰਮ੍ਰਿਤਧਾਰੀ ਬੰਦਿਆਂ ਦੀਆਂ ਦਾੜੀਆਂ ਫੜ ਕੇ ਤੇ ਤੁਹਾਡੇ ਗਾਤਰਿਆਂ ਨੂੰ ਹੱਥ ਪਾ ਕੇ ਬਈਆਂ ਨੇ ਪੰਜਾਬ 'ਚ ਸਿੱਖ ਕੁੱਟੇ ਹੋਏ ਨੇ ਤੇ ਤੁਹਾਡੀ ਉਹ ਸੰਸਥਾ ਕਿੱਥੇ ਬੋਲੀ ਦੱਸ ਦਿਓ ਤੁਸੀਂ ਮੈਨੂੰ। ਤੁਹਾਡਾ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਤੁਸੀਂ ਕਹਿੰਦੇ ਸਿੱਖਾਂ ਦੀ ਇੱਕ ਜਮਾਤ ਹੈ, ਆ ਬਠਿੰਡੇ ਮੇਰੇ ਕੋਲ ਕੇਸ ਹੈ, ਮਹੀਨਾ ਡੇਢ ਮਹੀਨਾ ਹੋ ਗਿਆ ਹੈ, ਤੁਹਾਡਾ ਕਿੰਨੇ ਕੁ ਅਕਾਲੀ ਦਲ ਨੇ ਰੋਲਾ ਪਾਇਆ? ਸਾਡਾ ਭੱਠਾ ਦਾ ਪਾਇਆ ਇਸ ਪਾਰਟੀ ਨੇ, ਉਸ ਪਾਰਟੀ ਨੂੰ ਅਸੀਂ ਹਰਿਮੰਦਰ ਸਾਹਿਬ ਅੱਗੇ ਦੇਤਾ ਉਹਨਾਂ ਨੂੰ, ਸਾਡੇ ਤੇ ਮੂਰਖ ਬੰਦਾ ਕਿਹੜਾ ਹੋਊਗਾ ਜੀ? ਸੋ ਸਾਰਾ ਕੁਝ ਭੱਠਾ ਪੰਜਾਬ ਦਾ ਭਾ ਕੇ ਤੇ ਹੁਣ ਤੁਸੀਂ ਕਹਿੰਦੇ ਹੋ ਕਿ ਇਹਨਾਂ ਦਾ ਚੈਨਲ ਹੀ ਗੁਰਬਾਣੀ ਲਾਈਵ ਚੱਲੂ ਕਰੂਗੀ ਉੱਥੇ। ਔਰ ਇਹਦੇ ਜਦੋਂ ਅਧਿਕਾਰ ਹੀ ਸ਼੍ਰੋਮਣੀ ਕਮੇਟੀ ਨੂੰ ਦੇਤੇ, ਫਿਰ ਸ਼੍ਰੋਮਣੀ ਕਮੇਟੀ ਨੂੰ ਮੁਸ਼ਕਿਲ ਕੀ ਹੈ ਇੱਥੇ? ਕੀ ਹੁਣ ਗੱਲ ਕੀ ਹੈ, ਇਹਨਾਂ ਦੇ ਹੱਥੋਂ ਰਾਜ ਜਾਂਦਾ ਦਿਸਦਾ। ਅਜੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਇਲੈਕਸ਼ਨ ਹੋਏ ਨਾ, ਬਾਹਰ ਦੇ ਦੂਜੇ ਸਿੱਖ ਆਏ, ਤੁਸੀਂ ਉਦੋਂ ਵੇਖਿਆ ਜੇ ਪੰਜਾਬ 'ਚ ਰੋਣਾ ਕਿੰਨਾ ਪਿਆ ਕਿ ਠੀਕ ਹੈ। ਪਹਿਲੀ ਗੱਲ ਤਾਂ ਚੈਨਲ ਸ਼੍ਰੋਮਣੀ ਕਮੇਟੀ ਦਾ ਆਪਦਾ ਹੋਵੇ, ਜੇ ਚੈਨਲ ਨਹੀਂ ਬਣਾਉਣਾ ਤਾਂ ਫਿਰ ਚੰਗੇ ਚੈਨਲਾਂ ਨੂੰ ਦੇ ਕੇ ਸੇਵਾ ਹੈ, ਫਿਰ ਸੇਵਾ ਤੁਸੀਂ ਕਿਉਂ ਰੋਕਦੇ ਹੋ? ਪੀਟੀਸੀ ਦੇ ਨਾ MD ਨੇ ਖਰਾ ਸਾਹਿਬ ਅੱਜ ਸਵੇਰੇ ਵੀਡੀਓ ਆਈ, ਉਹ ਕਹਿੰਦੇ ਵੀ ਕਿਸੇ ਬੰਦੇ ਤੋਂ ਲਾਈਵ ਦੇਖਣ ਦੇ ਪੈਸੇ ਲਏ ਜਾ ਰਹੇ ਹੋਣ ਤਾਂ 1 ਕਰੋੜ ਦਾ ਨਾਮ ਅਸੀਂ ਦਿਆਂਗੇ। ਕੋਈ ਬੰਦਾ ਕਹਿੰਦੇ ਸਾਬਤ ਕਰ, ਸਿੱਖ ਕੋਈ ਵੀ ਨਹੀਂ ਉਹ ਚੈਨਲ ਨੂੰ ਲਾਈਕ ਕਰਦਾ, 90% 95% ਸਿੱਖ ਜਿਹੜੇ ਨੇ ਇਹਨਾਂ ਨੂੰ ਚੈਨਲਾਂ ਨੂੰ ਲਾਈਕ ਨਹੀਂ ਕਰਦੇ। ਉਹ ਯਾਰ ਚੈਨਲਾਂ ਦੇ ਮਾਲਕ ਦੇ ਉਲਟ 295 ਇਹ ਕੋਰਟ ਪੂਰੇ 'ਚ ਪਰਚਾ ਦਰਜ ਹੈ, 295 ਪੱਗ ਥੋੜਾ ਲਾਈਏ। ਗੁਰੂ ਗ੍ਰੰਥ ਸਾਹਿਬ ਦੀ ਬਿਦਵੀ ਹੋਈ ਹੈ, ਉਹਨਾਂ 'ਚ ਪ੍ਰੇਮੀਆਂ ਦਾ ਸਾਥ ਦਿੱਤਾ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਜਾਬ 'ਚ ਮਜ਼ਾਕ ਬਣਾਇਆ ਗਿਆ, ਅਤੇ ਅਸੀਂ ਅਜੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਸੇਵਾ ਕਿਉਂ ਤੁਸੀਂ ਵਾਪਸ ਲੈਂਦੇ ਹੋ? ਹੁਣ ਸਮਾਂ ਬਦਲ ਚੁੱਕਾ, ਜਦੋਂ ਰੱਬ ਨੇ ਪਿੱਛੇ ਸਾਰੀ ਚੀਜ਼ ਖਿੱਚਣੀ ਹੋਵੇ ਨਾ, ਉਹ ਬਹਾਨੇ ਆਪਣੇ ਬਣਦੇ। ਹੁਣ ਇਹ ਰਾਜ ਨਹੀਂ ਰਹਿਣਾ, ਰੱਬ ਨੇ ਤੁਹਾਨੂੰ ਟਾਈਮ ਦਿੱਤਾ ਸੀ, ਜਿਹਨੇ ਤੁਹਾਨੂੰ ਟਾਈਮ ਦਿੱਤਾ ਸੀ ਤੁਸੀਂ ਉਹਦਾ ਹੀ ਮਜ਼ਾਕ ਬਣਾਇਆ ਪੰਜਾਬ ਦੇ ਅੰਦਰ। ਮੈਂ ਜਸਵੀਰ ਸਿੰਘ ਸਵਾਗਤ ਕਰਦਾ। ਪੰਥ ਅਤੇ ਪੰਜਾਬ ਦੇ ਕੁਛ ਚਲੰਤ ਮਸਲਿਆਂ 'ਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ 'ਚ ਮੌਜੂਦ ਰਹਿਣਗੇ ਸੀਨੀਅਰ ਵਕੀਲ ਸਰਦਾਰ ਹਰਪਾਲ ਸਿੰਘ ਖਹਿਰਾ। ਸਵਾਗਤ ਹੈ ਖਹਿਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ, ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਸਿੱਖਾਂ ਦਾ ਮੁਕੱਦਸ ਅਸਥਾਨ ਹੈ ਅਤੇ ਜ਼ਮਾਨਾ ਅੱਗੇ ਵਧਿਆ ਤਾਂ ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਕੀਰਤਨ ਦਾ ਦੁਨੀਆ ਭਰ 'ਚ ਵੱਸਦੇ ਸਿੱਖ ਅਤੇ ਗੈਰ ਸਿੱਖ ਜਿਹੜੇ ਗੁਰੂ ਨਾਨਕ ਨਾਮ ਲੈ ਸੰਗਤ ਆ ਸੁਣਦੀ ਦੇਖਦੀ ਆ। ਨਾਲ ਹੀ ਕੁਝ ਸਮੇਂ ਤੋਂ ਜਿਹੜਾ ਉੱਥੋਂ ਦੇ ਪ੍ਰਸਾਰਣ ਨੂੰ ਲੈ ਕੇ ਜਿਹੜਾ ਇੱਕ ਵਿਵਾਦ ਜਿਹਾ ਬਣ ਗਿਆ ਸੀਗਾ ਵੀ ਉਹ ਪ੍ਰਸਾਰਣ ਕੇਵਲ ਇੱਕ ਚੈਨਲ 'ਤੇ ਹੀ ਚੱਲੇ ਜਾਂ ਸ਼੍ਰੋਮਣੀ ਕਮੇਟੀ ਦਾ ਆਪਣਾ ਹੋਵੇ ਜਾਂ ਸਾਰਿਆਂ 'ਤੇ ਚੱਲੇ। ਤਾਂ ਹੁਣ ਇਸ ਵਕਤ ਪੰਜਾਬ ਦੀ ਸਰਕਾਰ, ਭਗਵੰਤ ਮਾਨ ਸਰਕਾਰ ਨੇ ਇੱਕ ਨਵਾਂ ਜਿਹੜਾ ਐਕਟ ਪਾਸ ਕਰ ਦਿੱਤਾ ਵੀ ਉਹ ਜਿਹੜਾ ਪ੍ਰਸਾਰਣ ਹੈ ਸਾਰੇ ਚੈਨਲਾਂ ਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਬੜੀ ਜਿਹੜੀ ਹੈਗੀ ਹੈ ਉਹ ਜਿੱਦਾਂ ਕਹਿ ਲਓ ਵੀ ਇਸ ਫੈਸਲੇ ਤੋਂ ਨਿਰਾਸ਼ਾ ਹੋਈ ਹੈ। ਸੁਖਬੀਰ ਸਿੰਘ ਬਾਦਲ, ਮਜੀਠੀਆ, ਐਡਵੋਕੇਟ ਧਾਮੀ, ਮਹਿਤਾ, ਚਾਵਲਾ, ਸ਼੍ਰੋਮਣੀ ਕਮੇਟੀ ਦੇ ਸਾਰੇ ਸੀਨੀਅਰ ਆਗੂ ਜਿਹੜੇ ਭਗਵੰਤ ਮਾਨ ਦੇ ਉੱਤੇ ਜਿਹੜਾ ਰਾਸ਼ਨ ਪਾਣੀ ਲੈ ਕੇ ਪੈ ਗਏ ਨੇ ਵੀ ਤੂੰ ਕੌਣ ਹੁੰਦਾ ਸ਼੍ਰੋਮਣੀ ਕਮੇਟੀ ਦੇ ਮਾਮਲਿਆਂ ਦੇ ਵਿੱਚ ਇੰਟਰਫੇਅਰ ਕਰਨ ਵਾਲਾ, ਕਿਉਂਕਿ ਇਹ ਸਾਡਾ ਧਾਰਮਿਕ ਮਸਲਾ, ਤੂੰ ਮੁੱਖ ਮੰਤਰੀ, ਆਪਣਾ ਸਰਕਾਰ ਸਾਹਿਬ ਉਧਰ ਤੋਂ ਸਮੀ ਨਹੀਂ, ਮੁੰਡੇ ਮਾਰੇ ਜਾ ਰਹੇ ਪੰਜਾਬ ਦੇ ਵਿੱਚ। ਦੇਖੋ ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਦਾ ਡਾਇਰੈਕਟਰ ਰਿਲੇਅ ਹੋਣਾ ਹੈ, ਇਹ ਜਿਹੜਾ ਰਿਲੇਅ ਕਾਫੀ ਸਮੇਂ ਤੋਂ ਚੱਲ ਰਿਹਾ ਅਤੇ ਇਹ ਰਿਲੇਅ ਕਰਕੇ ਹੀ ਸੰਗਤ ਡੇ ਬਾਈ ਡੇ ਵਰਲਡ ਦੇ ਵਿੱਚ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਸ਼ਰਧਾ ਜ਼ਿਆਦਾ ਲੋਕਾਂ 'ਚ ਵਧੀ ਹੈ ਜੀ। ਤੁਸੀਂ ਸਵੇਰੇ ਜਾਓਗੇ ਜਾਂ 1 ਲੱਖ ਤੋਂ 1.5 ਲੱਖ ਬੰਦਾ ਆਉਂਦਾ ਤਾਂ ਵਰਲਡ ਦੇ ਵਿੱਚੋਂ ਲੋਕ ਦੁਨੀਆ ਉੱਥੇ ਆ ਰਹੀ ਹੈ ਅਤੇ ਜ਼ਿਆਦਾਤਰ ਲੋਕ ਉਹਨੂੰ ਸੋਸ਼ਲ ਮੀਡੀਆ 'ਤੇ ਹਰਿਮੰਦਰ ਸਾਹਿਬ ਦੀ ਗੁਰਬਾਣੀ ਬਾਰੇ ਉਹਨਾਂ ਨੂੰ ਨੌਲੇਜ ਆ ਰਹੀ ਹੈ। ਸਹੀ, ਇਹ 'ਚ ਕੋਈ ਮਾੜੀ ਗੱਲ ਵੀ ਨਹੀਂ। ਹੁਣ ਦੂਜੀ ਰਹਿ ਗਈ ਜਿਹੜੀ ਸ਼੍ਰੋਮਣੀ ਕਮੇਟੀ ਤੋਂ, ਪਹਿਲੀ ਗੱਲ ਤਾਂ ਸ਼੍ਰੋਮਣੀ ਕਮੇਟੀ ਨੇ ਇਹ ਜਿਹੜਾ ਪਿਛਲੇ ਕਈ ਸਾਲਾਂ ਤੋਂ ਅਰਬਾਂ ਦਾ ਬਜਟ ਹੈ ਕਿ ਉਸ ਦੇ ਵਿੱਚ ਆਪਦਾ ਚੈਨਲ ਨਹੀਂ ਸੀ ਬਣਾ ਸਕਦੇ।
श्रोमणी कमेटी नूं जे एक चैनल दे उपर उनकी फेवर दे विच किंतु परिंतु नहीं करना चाहिए। जो हम गुरद्वारा साहब दे विच कोई 50 बंदे आ जाते हैं, महाराज सानू सेवा दिओ, यार तुसी सेवा रोकोगे? जे आके तुहाडी कमेटी चो कोई पैसे मंगदा जां गलत काम करदा फिर तां रोको। जे अगला कहिंदा जी गुरबाणी दा मैं वर्ड दे विच घर घर च पहुंचाउणी चाहुणा, तो फिर उन्होंने माड़ी किमें बोलोंगे तुम? पर खरा साहब आप अगे भी बदना, अगे बदन तो पहले गल ए है भी जे कोई भी आ जाऊगा, पर इतने ये चैनल ऐसे भी चैनल ने जेडे दरबार साहब के हुई निक्किया मोटिया कुदरती घटनावां एक हउआ बना के पे देखो जी उत्थे तिरंगा ला के नहीं जान दिता, हिंदुओं को जान नहीं दिता जा रहा, वहाँ पर तो ऐसे वहाँ पर तो आतंकवादी हैं, वहाँ पर तो अकाल तख्त पर तलवारें लहराई जाती हैं, वो भी चैनल भी है, फिर वो कहने मूँह ना लाइव चला। देखो गल इस तरह तो इंस्ट्रक्शन हो चैनल चैक किया जाऊगा, सारे शायद माड़े भी ना हो, एक चैनल की बजाय जो 100 चैनल है जो 10 चैनल आप दे दिए वो तो आप निरीक्षण करना ना, आप चेक करने ने किहड़े चैनल माड़े ने किहड़े चंगे ने, पंजाब के जिहड़े पंजाबी चैनल ने जिहड़े वधिया चैनल ने इस वक्त पंजाब की गल करते हैं उन्होंने चैनल दे दिओ, उत्थे इंस्ट्रक्शन ला दिओ, कंडीशन ला दिओ कि इस दे विच आ कोई ऐड नहीं चलनी चाहीदी, इस कोई गलत काम नहीं चलना बोलना चाहिए इस दे विच आके, पर एक तुसी रिले कराउण तो आप किंतु परंतु करिए गलत गल है। श्रोमणी कमेटी नूं आपदा ही चैनल बनाउणा चाहीदा, ये वड्डी गल है, ये उस दे उपर सैक्शन पास होण, अगे किनू किनू वो भेजना है, उनके तो उपर कंडीशन लागू होण, तो क्यों आप लोगों ने खैबड़ते पाए बिना गल तो? गल की आ जब आप खैबड़ते भैड़े बहुत लग रहे, अगला कहता जी मैं सेवा चुकनी गुरबाणी की, मैं आपके चैनल तो फ्री चलाऊंगा, आप कहने नहीं एक चैनल नूं गुरबाणी का पाठ देना चाहिए, क्यों देना चाहिए? उस बंदे नूं देना चाहिए, देना तो कोटकपुरा कांड 295 लगी हुई है, उन्होंने देना चाहिए जिन्होंने उस साध नूं प्रमोट किया पंजाब के अंदर, उन्होंने देना चाहिए जिन्होंने गुरु गोबिंद सिंह महाराज का मजाक बनाया, यार असीं एक परिवार नूं प्रमोट क्यों कर रहे हैं? मैं कहना किसी मर्जी चैनल साडा उस नाल लिंक नहीं बनता, पर जे कोई सेवा करनी चाहुंदा है आपके तह दिलों आप दिया कंडीशन लागू आपके चैनल पर करता है तो उन्होंने दे दौ, तो बैटर तो यह है कि बाहर देने श्रोमणी कमेटी आप चैनल बनावे आपका, क्यों नहीं बना? सो सब तो वधिया ढंग है श्रोमणी कमेटी जी आयाद पक्ष से सोचे, तो कित ना कि परिवार है जोड़ा वो अकाल तख्त साहब तो लेके तो श्रोमणी कमेटी तक हैवी है, तो श्रोमणी कमेटी जोड़े व्डे मेरे देखने च इंचार्ज ने वो बंदे सुलझे, इन्होंने लीडर ने, इन्होंने प्रधान सुलझे ने, कोई ना कोई प्रॉब्लम तो उन्होंने हैगी है कि जेडे बिना पता उन्होंने भी है कि यह गलत हो रहा है, एक परिवारवाद चल रहा। 2022 के खारा साहब उदो गयानी हरप्रीत सिंह अज तो हूँ तक श्री दमदमा साहब जथेदार रह गए, उन्होंने श्रोमणी कमेटी को आदेश दिता कि श्रोमणी कमेटी अपना चैनल शुरू करे, मैं याद आप उदो भी गलबात की इतने बैठ के उदो लग्या भी बिल्कुल श्रोमणी कमेटी का अपना चैनल, क्योंकि ना अजकल इनचो रेवन्यू भी बहुत आना बहुत जो श्रोमणी कमेटी का अपना अदारा होएगा, अज जिस इको चैनल पर जोड़ा लाइव चलता खारा साहब उन्हें उत्ते बाकी खबरों की बाकी शोज की TRP कोई बहुत ही नहीं रही, सिर्फ दरबार साहब का लाइव करके ही वो चैनल जो चैनल देखते हैं, वरना चैनल देखते ही कोई नहीं उस दिन। सही गल, वो चैनल कोई लाइक ही नहीं करता, सिर्फ लाइव करके मैं नहीं पसंद करता, कारण की है साढ़े दिमाग इको ही है कि साडा पट्ठा पंजाब का भाया इन्होंने, सानू अज सिखा पंजाब दे विच घट गिणती लियाउण च इन्हां बंदिआं दा हिस्सा है, सरदार साहब कितने सोचा है कि तुहाड़े अमृतधारी बंदिआं दीआं दाड़ियां फड़ के ते तुहाड़े गात्रे नूं हथ पा के बइआं ने पंजाब सिख कुटे होए ने, ते तुहाडी उह संस्था कित्थे बोली दस दिओ तुसीं मैनूं, थोड़ा श्रोमणी अकाली दल जिहनूं तुसीं कहिंदे हो सिखां दी इक जमात है, आ बठिंडे मेरे कोल केस है, महीना डेढ़ महीना हो गया है, थोड़ा किन्ने कु अकाली दल ने रोला पाया? इन्हां नूं कह दिओ इक वारी कहो कि उधर दे पूर्वियां ने सिख कुटे, नहीं नहीं बोलदे, साडा पट्ठा दा भाया इस पार्टी ने, उस पार्टी ने असीं हरिमंदर साहब अगे देता उन्हां नूं, साडे ते मूर्ख बंदा किहड़ा होऊगा यार, साडे सिखां दीआं गोलियां मारियां साडे सिखां नूं, साडे सिखां नूं कुट कुट के बुरा हाल करता पंजाब दे अंदर, नशा वाधू चलिया पंजाब दे अंदर, इत्थों ही सिख बाहर जाण लग गए, पंजाब खाली होण लग गया, पूर्वियों का पंजाब च राज हो गया, उन्होंने राशन कार्ड केड़ी केड़ी कंपनी केड़ी पार्टी ने बनाए, सो सारा कुछ पट्ठा पंजाब का भा के, तो हुण तुसीं कहिंदे हो कि इन्हां दा चैनल ही गुरबाणी लाइव चालू करूगी उत्थे।
ਤੇ ਫਿਰ ਅਸੀਂ ਤਾਂ ਬੇਵਕੂ ਕਹਦੇ ਬੰਦੇ ਅਸੀਂ ਪਰ ਖਹਿਰਾ ਸਾਹਿਬ ਗੱਲ ਇੱਕ ਹੋਰ ਹੈ ਜਿੱਦਾਂ ਕੱਲ੍ਹ ਦੇ ਅਸੀਂ ਵੀ ਦੇਖਿਆ ਸੋਸ਼ਲ ਮੀਡੀਆ ਤੋਂ ਕੁਛ ਜਿਹੜੇ ਸਿੱਖ ਚਿੰਤਕ ਨੇ ਉਹ ਕਹਿ ਰਹੇ ਨੇ ਵੀ ਅੱਜ ਇਹਨਾਂ ਨੇ ਐਕਟ ਬਣਾ ਕੇ ਇਹ ਛੇੜਛਾੜ ਕੀਤੀ ਵੀ ਸਾਰੇ ਚੈਨਲਾਂ ਨੂੰ ਲਾਈਵ ਦੇਵਾਂਗੇ ਹਾਲਾਂਕਿ ਉਹਨਾਂ 'ਚ ਇੱਕ ਨੁਕਤਾ ਇਹ ਆ ਵੀ ਭਗਵੰਤ ਮਾਨ ਨੇ ਕਿਹਾ ਵੀ ਇਹਦੇ ਸਾਰੇ ਅਧਿਕਾਰ ਸ਼੍ਰੋਮਣੀ ਕਮੇਟੀ ਨੂੰ ਦਿੱਤੇ ਜਾਣਗੇ 30 ਮਿੰਟ ਲਾਈਵ ਤੋਂ ਪਹਿਲਾਂ 30 ਮਿੰਟ ਬਾਅਦ ਕੋਈ ਕਮਰਸ਼ੀਅਲ ਐਡ ਨਹੀਂ ਚੱਲੂਗੀ ਔਰ ਇਹਦੇ ਜਦੋਂ ਅਧਿਕਾਰ ਹੀ ਸ਼੍ਰੋਮਣੀ ਕਮੇਟੀ ਨੂੰ ਦੇਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਮੁਸ਼ਕਲ ਕੀ ਹੈ ਇੱਥੇ ਕੀ ਇੱਕ ਤਾਂ ਸਵਾਲ ਇਹ ਹੋਣਾ ਵੀ ਮੁਸ਼ਕਲ ਕੀ ਹੈ ਦੂਜਾ ਇਹ ਵੀ ਜੇ ਅੱਜ ਸ਼੍ਰੋਮਣੀ ਕਮੇਟੀ ਬਾਰੇ ਲਾਈਵ ਦੇ ਪ੍ਰਸਾਰਣ ਬਾਰੇ ਐਕਟਰਾਂ ਭਗਵੰਤ ਮਾਨ ਬਣਾ ਸਕਦੇ ਨੇ ਤਾਂ ਕੱਲ੍ਹ ਨੂੰ ਕੋਈ ਉੱਥੇ ਜਿਹੜਾ ਮਤਲਬ ਮੁਲਾਜ਼ਮਾਂ ਬਾਰੇ ਉੱਥੋਂ ਦੇ ਪ੍ਰਬੰਧ ਬਾਰੇ ਕੱਲ੍ਹ ਨੂੰ ਤਾਂ ਕਿਤੇ ਇਹ ਵੀ ਨਾ ਕਹਿੰਦੇ ਵੀ ਮੈਂ ਵੀ ਇਸ ਤਰ੍ਹਾਂ ਹੈਗਾ ਦਾੜੀ ਕੇਸ ਨਹੀਂ ਰੱਖੇ ਮੈਂ ਵੀ ਮਾੜਾ ਮੋਟਾ ਸਵੇਰੇ ਸ਼ਾਮ ਜਿੱਦਾਂ ਕਹਾਵਤ ਮਸ਼ਹੂਰ ਆ ਵੀ ਉਹ ਮਾੜਾ ਮੋਟਾ ਗਲਾਸੀ ਖੜਕਾ ਲੈਂਦੇ ਕੱਲ੍ਹ ਨੂੰ ਉਦਾਂ ਦੇ ਵੀ ਐਕਟ ਬਣਾ ਸਕਦੇ ਇਹ ਸ਼੍ਰੋਮਣੀ ਕਮੇਟੀ ਦੇ ਆਗੂ ਕਹਿ ਰਹੇ ਨੇ ਵੀ ਇਹ ਆਪਦੇ ਰੱਖ ਰੱਖਣਾ ਚਾਹੁੰਦੇ ਦੇਖੋ ਮੇਰੀ ਗੱਲ ਸੁਣੋ ਨਾ ਤਾਂ ਇਹ ਤਾਂ ਇੱਕ ਮੇਰੇ ਦੇਖਣ 'ਚ ਭਰਮ ਭੁਲੇਖਾ ਪਾਇਆ ਜਾ ਰਿਹਾ ਇਸ ਗੱਲ ਨੂੰ ਅੱਗ ਲਾਈ ਜਾ ਰਹੀ ਹੈ ਜਦਕਿ ਆਪਾਂ ਭਗਵੰਤ ਮਾਨ ਦੇ ਕੋਈ ਨਜ਼ਦੀਕੀ ਨਹੀਂ ਸਾਡਾ ਕੋਈ ਉਹਨਾਂ ਲੈਣ ਦੇਣ ਨਹੀਂ ਨਾ ਹੀ ਅਸੀਂ ਦੀ ਪਾਰਟੀ ਦੇ ਇੱਕ ਮੈਂਬਰ ਹਾਂ ਹੁਣ ਗੱਲ ਕੀ ਹੈ ਇਹਨਾਂ ਦੇ ਹੱਥੋਂ ਰਾਜ ਜਾਂਦਾ ਦਿਸਦਾ ਹੈ ਅਜੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਇਲੈਕਸ਼ਨ ਹੋਏ ਨਾ ਬਾਹਰ ਦੇ ਦੂਜੇ ਸਿੱਖ ਆਏ ਤੁਸੀਂ ਉਦੋਂ ਵੇਖਿਆ ਜੇ ਪੰਜਾਬ 'ਚ ਰੋਲਾ ਕਿੰਨਾ ਪੈਂਦਾ ਪਹਿਲੇ 6 ਮਹੀਨਿਆਂ ਦੇ ਅੰਦਰ ਇਹਨਾਂ ਨੇ ਉੱਥੇ ਕੰਟਰੋਲ ਹੀ ਸਹੀ ਨਹੀਂ ਚੱਲਣ ਦੇਣਾ ਕਿ ਦੇਖਿਆ ਬਾਹਰਲੇ ਬੰਦੇ ਆ ਗਏ ਹੋਰ ਪਰਿਵਾਰ ਆ ਗਏ ਬੁਰਾ ਹਾਲ ਹੋ ਗਿਆ ਕੁਛ ਨਹੀਂ ਹੋਣਾ ਨਾ ਸ਼੍ਰੋਮਣੀ ਮੇਰੇ ਦੇਖਣ 'ਚ ਐਕਟ ਦੇ ਵਿੱਚ ਜਿਹੜਾ ਸੋਧ ਜਿਹੜਾ 1925 ਦਾ ਬਣਿਆ ਦੇਖੋ ਉਹ 'ਚ ਸੋਧ ਤਾਂ ਆਵੇ ਜੇ ਉਹ ਕਹਿਣ ਭਾਈ ਮੋਨੇ ਬੰਦੇ ਆ ਕੇ ਵੋਟ ਪਾਉਣਗੇ ਜਾਂ ਤਾਂ ਪ੍ਰਬੰਧ ਬਦਲ ਰਹੇ ਨੇ ਪ੍ਰਬੰਧ ਤਾਂ ਬਦਲ ਹੀ ਨਹੀਂ ਰਹੇ ਸਭ ਨੂੰ ਪਤਾ ਕਿ ਐਕਟ ਕਿਵੇਂ ਬਣਿਆ ਸੀ ਕਿਵੇਂ ਅੰਗਰੇਜ਼ਾਂ ਦੀਆਂ ਨਾਸਾਂ 'ਚ ਧੂੰਆਂ ਦੇ ਕੇ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਬਣਾਇਆ ਸੀ ਹੁਣ ਪ੍ਰੋਬਲਮ ਦਾ ਸਿਰਫ ਇਹ ਹੈ ਕਿ ਇੱਕ ਪਰਿਵਾਰ ਦੇ ਹੱਥੋਂ ਹੁਣ ਜਾਂਦਾ ਦਿਸਦਾ ਸਾਰਾ ਕੁਛ ਸੋ ਇਸ ਪੁਆਇੰਟ ਤੇ ਠੀਕ ਹੈ ਮੈਂ ਭਾਈ ਅੰਮ੍ਰਿਤਪਾਲ ਦੇ ਪੁਆਇੰਟ ਦੇ ਉੱਪਰ ਜੱਜ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਆਵੇ ਜਿਵੇਂ ਇਹਨੇ ਪੰਜਾਬ ਦੇ ਅੰਦਰ ਸਿੱਖ ਕੁੱਟੇ ਨੇ ਮੁੰਡੇ ਅੰਦਰ ਜੇਲ੍ਹਾਂ 'ਚ ਭੇਜੇ ਨੇ ਮੈਂ ਬਹੁਤ ਉਹਦਾ ਵਿਰੋਧ ਕੀਤਾ ਜਿਵੇਂ ਇੱਕ IPS ਅਫਸਰ ਨੇ ਇੱਕ ਫਲੈਗ ਨੂੰ ਸ਼ੇਰੇ ਪੰਜਾਬ ਨੂੰ ਖਾਲਿਸਤਾਨ ਕਿਹਾ ਸੀ ਮੈਂ ਜੱਜ ਕੇ ਵਿਰੋਧ ਕੀਤਾ ਪਰ ਇਸ ਪੁਆਇੰਟ ਤੇ ਮੈਂ ਕਹੂੰਗਾ ਕਿ ਠੀਕ ਹੈ ਪਹਿਲੀ ਗੱਲ ਤਾਂ ਚੈਨਲ ਸ਼੍ਰੋਮਣੀ ਕਮੇਟੀ ਦਾ ਆਪਦਾ ਹੋਵੇ ਜੇ ਚੈਨਲ ਨਹੀਂ ਬਣਾਉਣਾ ਤਾਂ ਫਿਰ ਚੰਗੇ ਚੈਨਲਾਂ ਨੂੰ ਦੇ ਕੇ ਸੇਵਾ ਹੈ ਫਿਰ ਸੇਵਾ ਤੁਸੀਂ ਕਿਉਂ ਰੋਕਦੇ ਹੋ ਇਸ ਦਾ ਮਤਲਬ ਹੋ ਗਿਆ ਕਿ ਜਿਵੇਂ ਆਪਾਂ ਇੱਥੇ ਵਿਹੜੇ ਆ ਕਿ ਇੱਕ ਪਰਿਵਾਰ ਦਾ ਹੀ ਪਾਠ ਲਿਖਿਆ ਜਾਂਦਾ ਹੁੰਦਾ ਹੈ ਮੇਨ ਫੰਕਸ਼ਨਾਂ ਦੇ ਉੱਪਰ ਫਿਰ ਉਦੋਂ ਕਿਹੜਾ ਨਹੀਂ ਹੁੰਦਾ ਜਦੋਂ ਆਪਾਂ ਜਾਣਦੇ ਆ ਕਿ ਜੇ ਫਲਾਣਾ ਪਾਠ ਹੈ ਫਲਾਣੇ ਲੀਡਰ ਨੇ ਕਰਨਾ ਹੈ ਉਹਨਾਂ ਦਾ ਬੁੱਕ ਇਮੀਡੀਏਟ ਕਰ ਦਿਓ ਸਾਡੇ ਵਰਗੇ ਦੋ ਸਾਲ ਸਾਲ ਦੋ ਦੋ ਸਾਲ ਮਿੰਨਤਾਂ ਕੱਢੀ ਜਾਂਦੇ ਨੇ ਫਿਰ ਸੇਵਾ ਸਾਰਿਆਂ ਨੂੰ ਦਿਓ ਇਹਦਾ ਸੇਵਾ ਹੈ ਇਹ ਕੋਈ ਡਾਇਰੈਕਟਰ ਪੈਸੇ ਨਹੀਂ ਮੰਗ ਰਿਹਾ ਕੋਈ ਚੈਨਲ ਕੋਈ ਵੀ ਜੇ ਤੁਸੀਂ ਸੇਵਾ ਕਰ ਲਈ ਪਿਛਲੇ 10 ਸਾਲ ਤੇ ਕਿਸੇ ਹੋਰ ਗਰੀਬ ਬੰਦੇ ਨੂੰ ਸਿੱਖ ਨੂੰ ਸੇਵਾ ਦੇ ਦਿਓ ਉਹਨੂੰ ਕੰਡੀਸ਼ਨਾਂ ਲਾਗੂ ਕਰ ਦਿਓ ਕਿ ਤੂੰ ਆਹ ਕਰੇਗਾ ਤੇਰਾ ਚੈਨਲ ਬੰਦ ਹੋ ਜਾਏਗਾ ਇਹ ਤਾਂ ਬੜੀ ਨਾਰਮਲ ਗੱਲ ਹੈ PTC ਚੈਨਲ ਦਾ ਹੀ ਮੁੱਖ ਰੌਲਾ ਹੈਗਾ ਕਿਉਂਕਿ PTC ਦੇ ਨਾ MD ਨੇ ਖਹਿਰਾ ਸਾਹਿਬ ਅੱਜ ਸਵੇਰੇ ਵੀਡੀਓ ਆਈ ਉਹ ਕਹਿੰਦੇ ਵੀ ਕਿਸੇ ਬੰਦੇ ਤੋਂ ਲਾਈਵ ਦੇਖਣ ਦੇ ਪੈਸੇ ਲਏ ਜਾ ਰਹੇ ਹੁਣ ਤਾਂ 1 ਕਰੋੜ ਦਾ ਨਾਮ ਅਸੀਂ ਦੇਵਾਂਗੇ ਕੋਈ ਬੰਦਾ ਕਹਿੰਦੇ ਸਾਬਤ ਕਰ ਦਿਓ ਉਹ 1 ਕਰੋੜ ਦਾ ਨਾਮ ਦੇਣ ਨੂੰ ਫਿਰਦੇ ਨੇ ਪਰ ਸਰਕਾਰ ਨੂੰ ਮੁਸ਼ਕਲ ਕੀ ਹੈ ਜੇ PTC ਚੈਨਲ ਫ੍ਰੀ 'ਚ ਦਿਖਾ ਰਿਹਾ ਪ੍ਰੋਗਰਾਮ ਸਰ ਗੱਲ ਇਹ ਨਹੀਂ ਗੱਲ ਸਿੱਖਾਂ ਉਹ ਕਹਿੰਦੇ ਸਰਕਾਰ ਨੂੰ ਨਹੀਂ ਗੱਲ ਸਿੱਖਾਂ ਨੂੰ ਵੀ ਚੁਬਦੀ ਹੈ ਉਹ PTC ਦੇ MD ਕਹਿੰਦੇ PTC ਦਾ ਬਹਾਨਾ ਹੈ ਨਿਸ਼ਾਨਾ ਤਾਂ SGPC ਚੋਣ ਹੈ ਤੁਹਾਨੂੰ ਲੱਗਦਾ ਵੀ ਆਪ SGPC ਨਹੀਂ ਨਹੀਂ ਇਹ ਇਲੈਕਸ਼ਨਾਂ ਦਾ ਗੱਲ ਕੋਈ ਨਹੀਂ ਇਹ ਕਾਰਨ ਕੁਝ ਨਹੀਂ ਕਾਰਨ ਇਸ ਦੇ ਵਿੱਚ ਇਹ ਹੈ ਸਿੱਖ ਕੋਈ ਵੀ ਨਹੀਂ ਉਸ ਚੈਨਲ ਨੂੰ ਲਾਈਕ ਕਰਦਾ 90% 95% ਸਿੱਖ ਜਿਹੜੇ ਨੇ ਇਹਨਾਂ ਨੂੰ ਚੈਨਲਾਂ ਨੂੰ ਲਾਈਕ ਨਹੀਂ ਕਰਦੇ ਉਹ ਯਾਰ ਚੈਨਲਾਂ ਦੇ ਮਾਲਕ ਦੇ ਉਲਟ 295 ਇਹ ਕੋਰਟ ਪੂਰੇ ਚ ਪਰਚਾ ਦਰਜ ਹੈ 295 ਪੱਗ ਥੋੜਾ ਲਾਈਏ ਗੁਰੂ ਗ੍ਰੰਥ ਸਾਹਿਬ ਦੀ ਵਿਧ ਵੀ ਹੋਈ ਹੈ ਉਹਨਾਂ 'ਚ ਪ੍ਰੇਮੀਆਂ ਦਾ ਸਾਥ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਜਾਬ 'ਚ ਮਜ਼ਾਕ ਬਣਾਇਆ ਗਿਆ ਗੋਲੀਆਂ ਨਾਲ 2 ਬੰਦੇ ਮਾਰ ਦਿੱਤੇ ਗਏ ਨੇ ਤੇ ਅਸੀਂ ਅਜੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਸੇਵਾ ਕਿਉਂ ਤੁਸੀਂ ਵਾਪਸ ਲੈਂਦੇ ਹੋ ਯਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਗਤ ਤਾਂ ਸਜ਼ਾ ਹੀ ਬੜੀ ਵੱਡੀ ਸੀ ਮਹਾਰਾਜ ਤਾਂ ਇਹੋ ਜਿਹੀ ਥਾਂ 'ਤੇ ਸਜ਼ਾ ਬੜੀ ਭੈੜੀ ਦਿੰਦੇ ਹੁੰਦੇ ਸੀ ਠੀਕ ਹੈ ਤੁਹਾਡੀ ਗੱਲ ਇਤਿਹਾਸ ਦੇ ਵਿੱਚ ਬੜਾ ਆਉਂਦਾ ਕਿ ਜਿਨ੍ਹਾਂ ਨੇ ਸਿੱਖ ਇਤਿਹਾਸ ਦੇ ਨਾਲ ਗਦਾਰੀਆਂ ਕੀਤੀਆਂ ਮਹਾਰਾਜ ਨੇ ਤੇ ਉਹਨਾਂ ਮਸੰਦਾਂ ਨੂੰ ਕੜਾਇਆ 'ਚ ਵੀ ਤਲਿਆ 500 ਨੇ ਇਹਨਾਂ ਨੂੰ ਮਸੰਦ ਤੱਕ ਕਹਿ ਦਿੱਤਾ ਬਿਲਕੁਲ 500 ਮਸੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾੜੇ ਸੀ ਤੇ ਜੇ ਉਹਨਾਂ ਦੀਆਂ ਕਰਤੂਤਾਂ ਤੇ ਇਹਨਾਂ ਦੀਆਂ ਸਿੱਖ ਲੀਡਰਾਂ ਦੀਆਂ ਕਰਤੂਤਾਂ ਵੇਖ ਲਓ ਇਹਨਾਂ ਨੂੰ ਕੰਪੇਅਰ ਕਰ ਲਓ ਤੇ ਪੰਜਾਬ ਦਾ ਤੇ ਸਿੱਖਾਂ ਦਾ ਪੱਠਾ ਹੀ ਇਹਨਾਂ ਨੇ ਪਾਇਆ ਤੁਸੀਂ ਕਿਵੇਂ ਮਾਫ ਕਰੋਗੇ ਇਹਨਾਂ ਨੂੰ ਹੁਣ ਸਮਾਂ ਬਦਲ ਚੁੱਕਾ ਹੈ ਜਦੋਂ ਰੱਬ ਨੇ ਪਿੱਛੇ ਸਾਰੀ ਚੀਜ਼ ਖਿੱਚਣੀ ਹੋਵੇ ਨਾ ਉਹ ਬਹਾਨੇ ਆਪਣੇ ਬਣਦੇ ਹੁੰਦੇ ਨੇ ਹੁਣ ਇਹ ਰਾਜ ਨਹੀਂ ਰਹਿਣਾ ਰੱਬ ਨੇ ਤੁਹਾਨੂੰ ਟਾਈਮ ਦਿੱਤਾ ਸੀ ਜਿਨ੍ਹਾਂ ਤੁਹਾਨੂੰ ਟਾਈਮ ਦਿੱਤਾ ਸੀ ਤੁਸੀਂ ਉਹਦਾ ਹੀ ਮਜ਼ਾਕ ਬਣਾਇਆ ਪੰਜਾਬ ਦੇ ਅੰਦਰ ਤੁਹਾਡੇ ਉਲਟ ਐਲੀਗੇਸ਼ਨ ਇਹ ਲੱਗੇ ਸੀ ਪਰਿਵਾਰ ਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਬਣਾ ਕੇ ਭੇਜੀ ਸੀ ਉੱਥੇ ਤੁਹਾਡੇ ਚਲਾਨਾਂ ਦੇ ਵਿੱਚ ਪੁਰਾਣੇ 'ਚ ਲਿਖਿਆ ਹੋਇਆ ਤੁਹਾਡੀਆਂ ਨਿਵਾਸੀ ਗਈਆਂ ਤੁਹਾਡੇ ਖਿਲਾਫ ਆ ਰਹੀਆਂ ਨੇ
हूँ कहोगे कि वह भी इन्हें कराती है इन्वेस्टिगेशन तो हाई कोर्ट ने कराई थोड़ा नाम भी बहुत बोलता भी है कहते खारा साहब है जोड़े बादल पार्टी के बड़ा खिलाफ लगते नहीं मैं मेरे देखो मैं किसी पार्टी का लीडर ही नहीं मैं किसी कोई मैंबर नहीं पर कारण की है एज ए सिख जो सिखा दिया दाड़ियां फड़ के पूर्बिया ने कुटिया पंजाब के अंदर तुसी मैंने इन्ना दस दो तुहाडा श्रोमणी अकाली दल जिहड़ी तुहाडी सिखां दी पार्टी है एक लफ्ज भी तुहाडे हक च बोली होवे सिख ही नहीं सी करदे हुंदे जिहड़ा अकाली दल सी इस तरह नहीं सी करदा उहनां दी मंजिल इक राज नहीं सी उहनां दी मंजिल आपदी कौम प्रति सी उहनां दी मंजिल आपदे पंजाब प्रति सी ਇਹ ਉਹ ਪੂਰਬੀਏ ਨੇ ਜਿਨ੍ਹਾਂ ਨੇ ਸ਼ੇਰੇ ਪੰਜਾਬ ਦੇ ਰਾਜ ਖਤਮ ਹੋਣ ਤੋਂ ਬਾਅਦ ਨਾਲ ਦੀ ਨਾਲ ਗਾਤਰੇ ਲਾ ਕੇ ਸੁੱਟਦੇ ਸੀ ਅਤੇ ਵਾਪਸ ਯੂਪੀ ਚਲੇ ਗਏ ਸੀ ਹਰ ਕੌਮ ਦਾ ਬਲੱਡ ਹੁੰਦਾ ਹੁੰਦਾ ਉਹ ਬਲੱਡ ਉਸੇ ਤਰ੍ਹਾਂ ਹੀ ਕੰਮ ਕਰਦਾ ਹੁੰਦਾ ਸੋ ਇਹ ਵੀ ਬਲੱਡ ਹੈ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸੀ ਅੱਜ ਵੀ ਉਹਨਾਂ ਦਾ ਬਲੱਡ ਪੰਜਾਬ ਪ੍ਰਤੀ ਗਦਾਰ ਹੀ ਹੈ ਅੱਜ ਵੀ ਉਹ ਸਿੱਖਾਂ ਪ੍ਰਤੀ ਗਦਾਰ ਹੀ ਰਹਿਣਗੇ ਸੋ ਮੈਂ ਕਿਸੇ ਦਾ ਵਿਰੋਧੀ ਨਹੀਂ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੋ ਸਾਡੇ ਸਿੱਖਾਂ ਦਾ ਭੱਠਾ ਬੈਠਾ ਹੈ ਜੋ ਸਾਡੀ ਕੌਮ ਨੂੰ ਸੱਤਿਆ ਨਾਸ ਪਟਿਆ ਪੰਜਾਬ ਦੇ ਅੰਦਰ ਉਹ ਸਾਡਾ ਇਹਨਾਂ ਬੰਦਿਆਂ ਨੇ ਕੀਤਾ ਹੋਰ ਕਿਹਨੇ ਕੀਤਾ ਕਿਹਨੇ ਦੱਸ ਦਿਓ ਤੁਸੀਂ ਮੈਨੂੰ ਕਿਹੇ ਜ਼ੁਰਤ ਹੈਗੀ ਸੀ ਕਿ ਪੰਜਾਬ ਦੇ ਉੱਠ ਕੇ ਵਿਚਕਾਰ ਪੰਜਾਬ ਦੇ ਉੱਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਬਣਾਵੇ ਯਾਰ ਉੱਧਰ ਮਰਾਠੇ ਦੇਖ ਲਓ ਸ਼ਿਵਾ ਜੀ ਮਰਾਠੇ ਤਿੱਕਰ ਕਿਸੇ ਕਿਸੇ ਬੰਦੇ ਦੀ ਜ਼ੁਰਤ ਨਹੀਂ ਅਤੇ ਮਰਾਠੇ ਲੀਡਰ ਸਰਦਾਰ ਜੀ ਇੱਕ ਲਫ਼ਜ਼ ਨਹੀਂ ਬੋਲਣ ਦਿੰਦੇ ਕਿਸੇ ਨੂੰ ਉੱਧਰ ਉਲਟ ਅਤੇ ਸਾਡੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਚਾਰ ਪੁੱਤਰ ਵਾਰ ਕੇ ਇਹਨਾਂ ਲੋਕਾਂ ਨੂੰ ਰਾਜ ਦਿੱਤਾ ਅਤੇ ਇਹ ਲੋਕਾਂ ਨੇ ਸਾਧ ਪ੍ਰਮੋਟ ਕੀਤਾ ਪੰਜਾਬ ਦੇ ਅੰਦਰ ਪਹਿਲਾਂ 78 'ਚ ਪ੍ਰਮੋਟ ਕੀਤਾ ਫਿਰ 2007 'ਚ ਪ੍ਰਮੋਟ ਕੀਤਾ ਇਹਨਾਂ ਨੇ ਅਜੇ ਤੁਸੀਂ ਕਹਿੰਦੇ ਹੋ ਜੀ ਸੇਵਾ ਇਹਨਾਂ ਤੋਂ ਵਾਪਸ ਨਾ ਲਓ ਮੈਂ ਤਾਂ ਲਾਣਤ ਪਾਊਂਗਾ ਅਜੇ ਸਿੱਖਾਂ ਦੇ ਮੈਂ ਤਾਂ ਕਿਉਂਕਿ ਸਿੱਖ ਨੂੰ ਬੋਲਣਾ ਹੀ ਨਹੀਂ ਚਾਹੀਦਾ ਇਹਨਾਂ ਦੀ ਫੇਵਰ ਦੇ ਵਿੱਚ ਜੇ ਕੋਈ ਸ਼ਰਮ ਹੈਗੀ ਤਾਂ ਜੀ ਅਤੇ ਕਮੇਟੀ ਨੂੰ ਮੇਰੀ ਬੇਨਤੀ ਆਪਦਾ ਚੈਨਲ ਆਪ ਬਣਾਓ ਭਗਵੰਤ ਮਾਨ ਨੂੰ ਵੀ ਆਪਣਾ ਨਹੀਂ ਲੋੜ ਜੀ ਉਹਨੂੰ ਚੈਨਲ ਆਪਾਂ ਕਿਉਂ ਦੇਈਏ ਜੇ ਆਪਣਾ ਆਪਦਾ ਘਰ ਦਾ ਇੱਕ ਸਾਰਾ ਕੰਮ ਕੀਤਾ ਹੋਵੇ ਇਕੱਲਾ ਪੰਜਾਬ ਦੇਖੋ ਇਕੱਲਾ ਪੰਜਾਬ ਦਾ ਚੈਨਲ ਹੋਵੇ ਇਕੱਲੀ ਪੰਜਾਬ ਦੀ ਸਾਡਾ ਹਿਸਟਰੀ ਦਿਖਾਉਂਦਾ ਹੋਵੇ ਸਾਰਾ ਦਿਨ ਸਾਡੀ ਵਰਲਡ ਦੇ ਵਿੱਚ ਬਾਬਾ ਨਾਨਕ ਗਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਜਿੱਥੇ ਗਏ ਨੇ ਸਾਡਾ ਲਾਹੌਰ ਤੋਂ ਲੈ ਕੇ ਸਾਡਾ ਜਮਰੌਤ ਦੇ ਕਿਲ੍ਹੇ ਤੱਕ ਜਿਹੜੀ ਸਾਡੀ ਹਿਸਟਰੀ ਹੈ ਕਿਉਂ ਨਹੀਂ ਇੱਕ ਪੰਜਾਬ ਦਾ ਚੈਨਲ ਬਣਦਾ ਅਤੇ ਸਾਰਾ ਦਿਨ ਉਹ ਸਾਡੇ ਪੰਜਾਬ ਦੀ ਹਿਸਟਰੀ ਦਿਖਾਵੇ ਉਹ ਹੋਵੇ ਸ਼੍ਰੋਮਣੀ ਕਮੇਟੀ ਦਾ ਚੈਨਲ ਉਹਦੇ 'ਤੇ ਸਾਡੀ ਗੁਰਬਾਣੀ ਲਾਈਵ ਚੱਲੇ ਉਸਦੇ ਵਿੱਚ ਇਹ ਗੱਲ ਤੁਹਾਡੀ ਬੜੀ ਕੀਮਤੀ ਹੈ ਪਹਿਲੀ ਵਾਰ ਮੈਂ ਸੁਣੀ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਸਿੱਖ ਡੇਰੇ ਸਿੱਖ ਸੰਸਥਾਵਾਂ ਨੇ ਜਿੱਦਾਂ ਨਾਨਕਸਰ ਸੰਪਰਦਾ ਜਾਂ ਹੋਰ ਹੈ ਜਾਂ ਗੈਰ ਸਿੱਖ ਡੇਰੇ ਨੇ ਜਿਹੜੇ ਡੇਰਾਵਾਦ ਦੇਹਧਾਰੀ ਆ ਉਹਨਾਂ ਨੇ ਆਪਣੇ ਚੈਨਲ 'ਤੇ ਚਲਾਏ ਨੇ 24-24 ਘੰਟੇ ਉਹਨਾਂ ਦੇ ਆਪਣੇ ਪ੍ਰੋਗਰਾਮ ਚੱਲਦੇ ਨੇ ਬਾਬਾ ਜੀ ਦਾ ਜੇ ਹੈ ਬਾਬਾ ਜੀ ਇੰਝ ਤੁਰਦੇ ਬਾਬਾ ਜੀ ਇੰਝ ਖਾਂਦੇ ਅਤੇ ਸਿੱਖਾਂ ਕੋਲ ਕਮੀ ਕਿੱਥੇ ਰਹਿ ਗਈ ਮਤਲਬ ਵਜ੍ਹਾ ਕੀ ਹੋ ਸਕਦੀ ਹੈ ਤੁਸੀਂ ਮੇਰੀ ਗੱਲ ਸੁਣੋ ਪਾਕਿਸਤਾਨ ਦੇ ਅੰਦਰ ਸੋਸ਼ਲ ਮੀਡੀਆ ਨੇ ਕੁਛ ਗੱਲਾਂ ਦਿਖਾਈਆਂ ਪਿਛਲੇ 7-8 ਸਾਲ ਤੋਂ ਉਹਨਾਂ ਨੇ 1947 ਨੂੰ ਫੋਕਸ ਕੀਤਾ ਤਾਂ ਲੋਕ ਟੁੱਟ ਕੇ ਪਾਕਿਸਤਾਨ ਦੀਆਂ ਸਰਹੱਦਾਂ ਨੂੰ ਚੰਬੜ ਗਏ ਕਾਰਨ ਕੀ ਸੀ ਮੇਰਾ ਪਿਛੋਕੜ ਵੀ ਉੱਧਰ ਤੁਹਾਡਾ ਪਿਛੋਕੜ ਵੀ ਉੱਧਰ ਤੀਜੇ ਦਾ ਪਿਛੋਕੜ ਵੀ ਉੱਧਰ ਲੋਕ ਜਮਰੌਤ ਦੇ ਕਿਲ੍ਹੇ ਤੱਕ ਰੋਂਦੇ ਨੇ ਅਸੀਂ ਵੇਖਣਾ ਹੈ ਕਾਰਨ ਕਿ ਥੋੜ੍ਹਾ ਜਿਹਾ ਪੁਰਸ਼ਨ ਦਿਖਾਇਆ ਉਹਨਾਂ ਨੇ ਅਜੇ ਬਾਲਾ ਉਹ ਵੀ ਨਹੀਂ ਦਿਖਾ ਸਕੀ ਅਤੇ ਜਿੱਡੀ ਤੁਹਾਡੀ ਹਿਸਟਰੀ ਅਮੀਰ ਹੈ ਜੇ PTC ਚੈਨਲ ਸਹੀ ਹੁੰਦਾ ਨਾ ਸਰਦਾਰ ਜੀ ਲਾਹੌਰ ਤੋਂ ਲੈ ਕੇ ਜਮਰੌਤ ਦੇ ਕਿਲ੍ਹੇ ਤੱਕ ਚੱਲਦਾ ਹੈ ਇਹ ਵਿਖਾਉਂਦੇ ਸਾਡੇ ਸਿੱਖ ਕੀ ਸੀ ਦਿਖਾਉਣ ਮਰਨ ਕੀ ਜੇ ਦਿਖਾਉਣਗੇ ਤਾਂ ਆਪਦੇ ਪਰਦੇ ਉਗੜਦੇ ਨੇ ਸੋ ਅੱਜ ਵੀ ਸ਼੍ਰੋਮਣੀ ਕਮੇਟੀ ਕੋਲ ਬੜਾ ਸੋਹਣਾ ਟਾਈਮ ਹੈ ਸਿੱਖਾਂ ਦੀ ਉਹ ਹਿਸਟਰੀ ਹੈ ਜਿਹੜੀ ਲਗਾਤਾਰ 20 ਸਾਲ ਦਿਖਾਈ ਚੱਲੋ ਅਤੇ ਇਹ ਖਤਮ ਨਹੀਂ ਹੁੰਦੀ ਜੀ ਜਿੰਨੇ ਸਾਡੇ ਮੋਰਚੇ ਲੱਗੇ ਨੇ ਜਿੰਨਾ ਸਾਡੀ ਤਬਾਹੀ ਮੋਰਚਿਆਂ 'ਚ ਹੋਈ ਹੈ ਅਤੇ ਸਿੱਖ ਨੇ ਕਦਮ ਪਿੱਛੇ ਨਹੀਂ ਕੀਤਾ ਇਹੋ ਜਿਹੀ ਹਿਸਟਰੀ ਦਿਖਾਓ ਤਾਂ ਤੁਹਾਡਾ ਸਿੱਖ ਬਾਹਰ ਹੀ ਨਾ ਜਾਵੇ ਤੁਹਾਡਾ ਸਿੱਖ ਪੰਜਾਬ 'ਚ ਭੁੱਖਾ ਹੀ ਨਹੀਂ ਮਰਦਾ ਯਾਰ ਬਾਹਰ ਨਾ 500-500 ਗਜ ਦੇ ਸਟੇ ਦੂਜੀਆਂ ਸਟੇਟਾਂ 'ਚ 500-500 ਗਜ ਦੇ ਅੰਦਰ ਨਾ ਚੌਲ ਲਾ ਕੇ ਕਹਿੰਦੇ ਨੇ ਖੇਤੀ ਹੁੰਦੀ ਹੈ ਅਤੇ ਇੱਥੇ ਕਿੱਲਿਆਂ ਦੇ ਕਿੱਲੇ ਪਏ ਨੇ ਅਤੇ ਉੱਤੇ ਸਿੱਖ ਬੈਠਾ ਤੁਹਾਡਾ ਰੋਂਦਾ ਪਿਆ ਵੱਟ 'ਤੇ ਬੈਠਾ ਕਾਰਨ ਕੀ ਹੈ ਕਿਉਂ ਉਹ ਆਪਦੀ ਹਿਸਟਰੀ ਨਾਲ ਟੁੱਟ ਗਿਆ ਉਹਨੂੰ ਪਤਾ ਹੀ ਨਹੀਂ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀ ਅੰਗਰੇਜ਼ ਨੇ ਕੀ ਕਿਹਾ ਸੀ ਕਿ ਇੱਥੇ ਰੋਜ਼ ਈਸੂ ਜਿਹੜੇ ਸਾਡੇ ਜਿਹੜੇ ਉਹਨਾਂ ਦੇ ਵੱਡੇ ਨੇ ਮੈਂ ਨਾਂ ਭੁੱਲ ਗਿਆ ਉਹਨਾਂ ਦਾ ਈਸਾ ਸੀ ਉਹ ਰੋਜ਼ ਹੀ ਇੱਥੇ ਸੂਲੀ ਚੜ੍ਹਦੇ ਨੇ ਤੁਹਾਡੇ ਬਾਰੇ ਉਹ ਲਫ਼ਜ਼ ਬੋਲੇ ਸੀ ਉਹਨਾਂ ਸਿੱਖਾਂ ਨੂੰ ਅੱਜ ਤੱਕ ਵਿਖਾਇਆ ਹੀ ਨਹੀਂ ਕਿ ਤੁਹਾਡਾ ਜੈਤੋ ਦਾ ਮੋਰਚਾ ਅਤੇ ਨਨਕਾਣਾ ਸਾਹਿਬ ਦਾ ਮੋਰਚਾ ਕੀ ਹੈ ਉਹ ਵੱਟ 'ਤੇ ਬਹਿ ਕੇ ਕਿਉਂ ਰੋਂਦਾ ਜਿਹਦੇ ਕੋਲ ਜ਼ਮੀਨ ਵੀ ਚੰਗੀ ਹੈ ਸਾਰਾ ਕੁਛ ਕੋਲ ਹੈ ਕਾਰਨ ਕੀ ਹੈ ਹਿਸਟਰੀ ਖਤਮ ਤੁਸੀਂ ਜੀ ਹਿਸਟਰੀ ਕਿਤਾਬਾਂ ਲੈਣੀਆਂ ਨੇ ਇੱਕ ਚੈਨਲ ਚਲਾਓ ਸਹੀ ਸਵੇਰ ਤੋਂ ਲੈ ਕੇ 24 ਘੰਟੇ ਚੱਲੇ ਚੈਨਲ ਤੁਹਾਡਾ ਸੋ ਇਹ ਸਾਨੂੰ ਚੈਨਲ ਦੀ ਲੋੜ ਹੈ ਮੈਂ ਕਹੂੰਗਾ ਸਰ ਭਗਵੰਤ ਸਿੰਘ ਮਾਨ ਨੂੰ ਵੀ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਸ਼੍ਰੋਮਣੀ ਕਮੇਟੀ ਦਾ ਇੱਕ ਚੈਨਲ ਹੀ ਅਲੱਗ ਬਣ ਜਾਵੇ
ਸਾਡਾ ਚੈਨਲ ਗੁਰਬਾਣੀ ਡਾਇਰੈਕਟ ਚੱਲੇ, ਸਾਡੀ ਹਿਸਟਰੀ ਚੱਲੇ, ਗੁਰਬਾਣੀ ਦੇ ਨਾਲ ਸਾਡੀ ਹਿਸਟਰੀ ਚੱਲੇ। ਦੇਖਿਆ ਜੇ ਤੁਹਾਨੂੰ ਸਾਲ ਦੋ ਸਾਲ ਦੇ ਵਿੱਚ ਸਿੱਖ ਕਿਵੇਂ ਆਪਦੇ ਪੰਜਾਬ ਨੂੰ ਭੱਜੇ ਆਉਂਦੇ, ਪੰਜਾਬ ਦੁਬਾਰਾ ਆਬਾਦ ਹੋ ਜਾਏਗਾ। ਸੋ ਗੱਲਾਂ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ। ਗੱਲ ਬਿਲਕੁਲ ਖਹਿਰਾ ਸਾਹਿਬ ਦੀ ਬੜੀ ਜਿਹੜੀ ਚੰਗੀ ਆ ਉਹ ਤੇ ਕੀਮਤੀ ਆ ਵੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਜਿਹੜਾ ਉਹ ਘੱਟੋ ਘੱਟ ਇੱਕ ਚੈਨਲ ਬਣਾਉਣਾ ਚਾਹੀਦਾ ਜਿਹਦੇ 'ਚ ਸਵੇਰ ਸ਼ਾਮ ਜਿਹੜਾ ਦਰਬਾਰ ਸਾਹਿਬ ਤੋਂ ਲਾਈਵ ਚੱਲੇ, ਉਸ ਤੋਂ ਇਲਾਵਾ ਕੁਛ ਐਪੀਸੋਡ ਤਿਆਰ ਹੋਣ, ਕਿਉਂਕਿ ਸਿੱਖਾਂ ਦੇ ਬਹੁਤ ਸਾਰੇ ਬੱਚੇ, ਸਿੱਖਾਂ ਦੇ ਬਹੁਤ ਸਾਰੀਆਂ ਧੀਆਂ ਪੁੱਤ ਜਿਹੜੇ ਨੇ ਉਹ ਇੰਡਸਟਰੀ ਦੇ ਵਿੱਚ ਚੰਗਾ ਨਾਮ ਕਮਾ ਚੁੱਕੇ ਨੇ, ਐਕਟਰ ਬੜੇ ਚੰਗੇ ਨੇ, ਐਡੀਟਰ ਬੜੇ ਚੰਗੇ ਨੇ, ਖਿਡਾਰੀ ਬੜੇ ਚੰਗੇ ਨੇ, ਉਹਨਾਂ ਦੀਆਂ ਇੰਟਰਵਿਊਜ਼ ਹੋਣ, ਸਿੱਖ ਆਗੂਆਂ ਦੀਆਂ ਇੰਟਰਵਿਊਜ਼ ਹੋਣ, ਸਿੱਖ ਸਕਾਲਰ ਹੈਗੇ ਆ ਉਹ ਉੱਥੇ ਨੌਜਵਾਨੀ ਨੂੰ ਸੁਨੇਹਾ ਦੇਣ, ਬਹੁਤ ਕੁਛ ਅਜਿਹਾ ਹੋ ਸਕਦਾ। ਤਾਂ ਚੈਨਲਾਂ ਦੀ ਗੱਲ ਚੱਲੀ ਖਰਾ ਸਾਹਿਬ, ਵਿਧਾਨ ਸਭਾ ਦਾ ਬਜਟ 'ਚ ਸੈਸ਼ਨ ਚੱਲ ਰਿਹਾ ਅਤੇ ਉਹਦੇ ਬਾਹਰ ਕੱਲ੍ਹ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਚੈਨਲਾਂ 'ਤੇ ਜਿਹੜਾ ਉਹ ਬੜਾ ਤਿੱਖਾ ਜਿਹੜਾ ਉਹ ਬਿਆਨ ਦਿੱਤਾ ਵੀ ਕਹਿੰਦੇ ਵਿਕਾਊ ਆ ਜਿਹੜੇ, ਬੜੀ ਉੱਥੇ ਗੱਲਬਾਤ ਹੋਈ, ਇੱਕ ਸਾਡੇ ਪੱਤਰਕਾਰ ਵੀ ਉੱਥੇ ਕਾਫੀ ਗਹਿਮਾ ਗਹਿਮੀ ਵਾਲਾ ਮਾਹੌਲ ਬਣਿਆ। ਕਿਵੇਂ ਲੱਗਦਾ ਤੁਹਾਨੂੰ, ਕਿੰਨੇ ਕੁ ਚੈਨਲ ਵਿਕਾਊ ਪੰਜਾਬ 'ਚ? ਦੇਖੋ ਗੱਲ ਤਾਂ ਸੱਚ ਬੋਲਿਆ ਸੁਖਪਾਲ ਸਿੰਘ ਖਹਿਰਾ, ਸੱਚ ਬੋਲਿਆ, ਚਲੋ ਆਪਾਂ ਕੋਈ ਲੀਡਰ ਤਾਂ ਨਹੀਂ ਪਰ ਗੱਲ ਤਾਂ ਵਾਜਬ ਹੈ ਤਾਂ ਵਿਕਾਊ ਮੀਡੀਆ। ਇਹੀ ਜਦੋਂ ਆਪਾਂ ਬੋਲਦੇ ਹਾਂ ਕਿਸੇ ਦੇ ਸਰਕਾਰ ਦੇ ਉਲਟ ਬੋਲਦੇ ਹਾਂ, ਉਹ ਨਿਊਜ਼ ਹੀ ਨਹੀਂ ਚੈਨਲ 'ਤੇ ਆਉਂਦੀ, ਉਹਨੂੰ ਲਾਈਵ ਹੀ ਨਹੀਂ ਚਲਾਉਂਦੇ ਉਹ, ਇਹਨੂੰ ਕੀ ਕਹੋਗੇ ਹੁਣ, ਵਿਕਾਊ ਹੀ ਕਹੋਗੇ? ਅਤੇ ਜਿਹੜੇ ਵਿਕਾਊ ਮੀਡੀਆ ਸੀ, ਮੀਡੀਆ ਮੈਕ ਚੱਕ ਕੇ ਭੱਜ ਗਏ। ਬਾਕੀ ਨਾ ਜਿਹੜਾ ਮੀਡੀਆ ਹੁੰਦਾ ਨਾ ਇਸ ਤਰ੍ਹਾਂ ਟੀ ਟੀ ਕਰਦਾ ਚੰਗਾ ਨਹੀਂ ਲੱਗਦਾ, ਭੂੰਡਾ ਕੋਈ ਭੱਜੇ ਫਿਰਨਾ, ਜਵਾਕਾਂ ਵਾਲੀਆਂ ਮਤਾਂ ਕਰਨੀਆਂ। ਜਿਹੜਾ ਮੀਡੀਆ ਹੈ ਉਹਦਾ ਦਿਮਾਗ, ਦਿਲ ਦਿਮਾਗ ਉਹਦਾ ਬੜਾ ਵੱਡਾ ਹੁੰਦਾ, ਬੜੀ ਵੱਡੀ ਸੋਚ ਦੇ ਮਾਲਕ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਇੱਥੇ ਮੈਂ ਗਲਤ ਹਾਂ ਪਰ ਗੱਲ ਨੂੰ ਮੈਂ ਜਿੱਥੇ ਮੈਂ ਗਲਤ ਹਾਂ ਇਹਨੂੰ ਬੜੇ ਢੰਗ ਨਾਲ ਲੈਣਾ, ਇਹ ਤਾਂ ਆਪਣੇ ਜਵਾਕਾਂ ਵਾਲੀ ਗੱਲ ਹੋ ਗਈ। ਨਹੀਂ ਤੇ ਨਾਜ਼ਰੀ, ਨਹੀਂ ਤੇ ਨਾਜ਼ਰੀ, ਯਾਰ ਕੋਈ ਲੀਡਰ ਹੈ ਬੋਲ ਰਿਹਾ ਤੁਹਾਡੇ ਪੰਜਾਬ ਦੀ ਖਾਤਰ ਬੋਲਦਾ, ਉਹ ਆਪਦੀ ਪਰਸਨਲ ਆਪਦੇ ਪਰਿਵਾਰ ਦੇ ਲਈ ਆਪਦੇ ਮੁੰਡੇ ਲਈ ਨਹੀਂ ਬੋਲਦਾ। ਸੋ ਇਸ ਕਰਕੇ ਮੇਰੇ ਦੇਖਣ 'ਚ ਉਹ ਜਿਹੜਾ ਇਹਨਾਂ ਦਾ ਐਪੀਸੋਡ ਹੈ ਸੁਖਪਾਲ ਸਿੰਘ ਖਹਿਰੇ ਦਾ ਸਹੀ ਸੀ, ਬਾਕੀ ਬੰਦੇ ਗਲਤ। ਹਰ ਸਿਆਸੀ ਪਾਰਟੀ ਦੇ ਹਰ ਰਾਜ ਦੇ ਵਿੱਚ ਉਹਨਾਂ ਦਾ ਇੱਕ ਅੱਧਾ ਚਹੇਤਾ ਕੋਈ ਪੱਤਰਕਾਰ ਜਾਂ ਕੋਈ ਇੱਕ ਜਿੱਦਾਂ ਅਦਾਰਾ ਹੁੰਦਾ, ਹੁਣ ਵਾਲੀ ਦੇ ਵੀ ਹੈਗੇ ਨੇ, ਤਿੰਨ ਚਾਰ ਨੇ, ਜਿੱਦਾਂ ਤੁਸੀਂ ਅੰਮ੍ਰਿਤਪਾਲ ਸਿੰਘ ਮਾਮਲੇ ਦੀ ਗੱਲ ਕੀਤੀ ਹੈ, ਉਹਨਾਂ ਅਦਾਰਿਆਂ ਨੇ ਜੋ ਸਰਕਾਰ ਕਹਿੰਦੀ ਰਹੀ ਹੈ ਉਹੀ ਕਰਦੇ ਰਹੇ ਨੇ, ਮਤਲਬ ਫਿਰ ਇਹਨਾਂ 'ਚ ਅਤੇ ਪੁਰਾਣੇ 'ਚ ਫਰਕ ਕੀ ਰਹਿ ਗਿਆ? ਕਿਵੇਂ ਜਿੱਦਾਂ ਹੁਣ ਸਰਕਾਰ ਹੈ ਜਿਹੜੀ ਇਸ ਵਕਤ ਪੰਜਾਬ ਦੇ ਵਿੱਚ ਸਰਕਾਰ ਹੈ, ਇਹਨਾਂ ਦੇ ਵੀ ਕੋਈ ਚਹੇਤੇ ਅਦਾਰੇ ਚੈਨਲ ਕੁਛ ਚਹੇਤੇ ਪੱਤਰਕਾਰ ਨੇ, ਜੋ ਸਰਕਾਰ ਕਹਿ ਦਿੰਦੀ ਹੈ ਉਹੀ ਬੋਲਿਆ ਜਾਂਦਾ, ਫਿਰ ਇਹਨਾਂ 'ਚ ਪਹਿਲਾਂ ਵਾਲੇ 'ਚ ਫਰਕ ਕੀਤਾ? ਦੇਖੋ ਸਰਕਾਰ ਨੇ ਵੀ ਗਲਤ ਕੀਤਾ, ਜਿਹੜੇ ਮੀਡੀਆ ਦੀ ਚੁੱਕ ਕੇ ਉਹਨਾਂ ਦੀ ਰੀਚ ਘਟਾਤੀ ਸੋਸ਼ਲ ਮੀਡੀਆ ਦੀ, ਚੁੱਕ ਕੇ ਉਹਨਾਂ ਦੇ ਚੈਨਲ ਬੰਦ ਕਰਤੇ, ਉਹ ਗਰੀਬ ਬੰਦੇ ਪੰਜ ਪੰਜ ਸੱਤ ਦਸ ਬੰਦੇ ਰੋਟੀ ਖਾਂਦੇ ਸੀ ਉਹ ਬੰਦ ਕਰਤੀ, ਇਹ ਕਿਹੜਾ ਚੰਗਾ ਕੰਮ ਕੀਤਾ? ਉਂਝ ਤੁਸੀਂ ਸ਼ੇਰੇ ਪੰਜਾਬ ਦੀ ਰੀਸ ਕਰਦੇ ਹੋ। ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਪਰ ਮੂੰਹ ਤਾਂ ਸੁਣੋ ਹਰਜੋਤ ਬੈਸ ਨੇ, ਫਿਰ ਅਕਾਲੀ ਫੂਲ ਕਹਿੰਦੇ ਜਿੰਨੀ ਕ ਉਸ ਜਿਹੜੀ ਹੈਗੀ ਲੋਕ ਫੈਨ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ, ਉਹਨਾਂ ਤੋਂ ਬਾਅਦ ਭਗਵੰਤ ਮਾਨ ਦਾ ਨਾਮ ਆਉਂਦਾ ਤੇ ਇਹ ਗੱਲ। ਫਿਰ ਅਕਾਲੀ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਨੂੰ ਮੂੰਹ ਤੇ ਗੱਲਾਂ ਕਹਿ ਦਿੱਤੀਆਂ ਸੀ, ਸੁਣ ਲਓ ਪਰ ਫਿਰ ਆਪਦਾ ਜਿਗਰਾ ਵੱਡਾ ਕਰੋ। ਜਦੋਂ ਤੁਸੀਂ ਗਲਤ ਕੰਮ ਨਹੀਂ ਕਰਦੇ ਤੁਹਾਨੂੰ ਡਰ ਕਾਹਦਾ ਚਬੋਲੀ ਜਾਣ ਦੇ ਲੋਕਾਂ ਨੂੰ? ਤੁਸੀਂ ਤਾਂ ਕਿਸੇ ਨੂੰ ਤੁਹਾਡੇ ਉਲਟ ਤੇ ਇੱਕ ਖਬਰ ਲੱਗ ਜਾਏ ਤੁਸੀਂ ਉਸੇ ਵੇਲੇ ਅਖਬਾਰ ਬੰਦ ਕਰ ਦਿੰਦੇ ਹੋ, ਤੁਸੀਂ ਉਸੇ ਵੇਲੇ ਚੈਨਲ ਬੰਦ ਕਰ ਦਿੰਦੇ ਹੋ, ਗੱਲ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਕਰਦੇ ਹੋ। ਤੁਹਾਡੇ ਤੋਂ ਪਹਿਲੇ ਇੱਕ 10 ਸਾਲ ਰਾਜ ਕੀਤਾ ਅਕਾਲੀਆਂ ਨੇ, ਉਹ ਵੀ ਮਹਾਰਾਜਾ ਰਣਜੀਤ ਸਿੰਘ ਬਣ ਗਏ ਸੀ। ਯਾਰ ਕੋਈ 200 ਦੀ ਕਿਤਾਬ ਪੜ੍ਹਤਾ ਲਿਆ ਕਰੋ। ਮਗਰ ਫੋਟੋ ਸਾਰੇ ਹੀ ਲਾ ਲੈਂਦੇ ਆ, ਮਗਰ ਫੋਟੋ ਲਾਉਂਦੇ ਆ, ਬੰਨਾ ਕਿੰਨਾ ਔਖਾ। ਮਹਾਰਾਜਾ ਰਣਜੀਤ ਸਿੰਘ ਅੱਜ ਤੀਕਰ ਤਾਂ ਉਦੋਂ ਬਾਅਦ ਪੈਦਾ ਨਹੀਂ ਹੋਇਆ। ਸ਼ੇਰੇ ਪੰਜਾਬ ਦੀ ਲੋੜ ਹੈ ਪੰਜਾਬ ਨੂੰ ਬਹੁਤ ਜ਼ਿਆਦਾ, ਉਹ ਜਿਹੇ ਬੰਦੇ ਜਿਹੜਾ ਆਪਦੇ ਪੰਜਾਬ ਪ੍ਰਤੀ, ਆਪਦੀ ਕੌਮ ਪ੍ਰਤੀ, ਲੋਕਾਂ ਪ੍ਰਤੀ ਸੋਚਣ ਵਾਲਾ ਤਾਂ ਲੀਡਰ ਹੀ ਇੱਕ ਸੀ। ਤੁਸੀਂ ਡੈਮੋਕ੍ਰੇਸੀ ਦੇ ਰੌਲਾ ਪਾਈ ਜਾਂਦੇ ਹੋ, ਡੈਮੋਕ੍ਰੇਸੀ ਦਾ ਸ਼ੇਰੇ ਪੰਜਾਬ ਦੇ ਰਾਜ ਦੇ ਅੰਦਰ ਸੀ, ਤੁਹਾਡੇ ਤੋਂ ਚੱਲੀ ਨਹੀਂ 75 ਸਾਲ ਦੇ ਵਿੱਚ। ਉਸ ਬੰਦੇ ਦੇ ਰਾਜ 'ਚ ਨਾ ਹਿੰਦੂ ਨਾ ਮੁਸਲਮਾਨ ਨਾ ਸਿੱਖ ਕੋਈ ਲੜਿਆ ਹੀ ਨਹੀਂ ਆਪਸ 'ਚ, ਉਹ ਅੱਜ ਲੜਾਈ ਬੰਦ ਨਹੀਂ ਹੁੰਦੀ, ਉਦੋਂ ਲੜਾਈ ਹੁੰਦੀ ਨਹੀਂ ਸੀ, ਕਾਰਨ ਕੀ ਸੀ ਜੀ? ਕੋਈ ਸਾਡਾ ਝਗੜਾ ਨਹੀਂ ਸੀ। ਸੋ ਇਸ ਕਰਕੇ ਸ਼ੇਰੇ ਪੰਜਾਬ ਦਾ ਇਕੱਲਾ ਨਾਂ ਨਾ ਲਿਆ ਕਰੋ, ਉਹਦੀਆਂ ਚਾਰ ਕੁ ਜਿਹੜੀਆਂ ਗੱਲਾਂ ਨੇ ਪੜ੍ਹ ਵੀ ਲਿਆ ਕਰੋ ਫਿਰ ਗੱਲ ਕਰਿਆ। ਐਸ ਜੀ ਪੀ ਸੀ ਚੋਣਾਂ ਦੀਆਂ ਜਿਹੜੀਆਂ ਹੈਗੀਆਂ ਨੇ ਖਹਿਰਾ ਸਾਹਿਬ, ਕਨਸੋਆਂ ਲਾਈਆਂ ਜਾ ਰਹੀਆਂ ਨੇ ਵੀ ਸਰਕਾਰ ਚੁੱਪ ਹੈ, ਅੱਜ ਭਲਕ ਕਿਸੇ ਵੀ ਸਮੇਂ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਭਾਈ 19 ਤਰੀਕ ਨੂੰ ਚੋਣਾਂ, ਕੀ ਲੱਗਦਾ ਸਿੱਖਾਂ ਦੀਆਂ? ਇੱਕ ਤਾਂ ਅਕਾਲੀ ਦਲ ਬਾਦਲ ਹੈ ਜਿਹੜੀ ਆਲਰੇਡੀ ਲੰਮੇ ਸਮੇਂ ਤੋਂ ਲਗਾਤਾਰ ਤਕਰੀਬਨ ਕਾਬਜ ਹੈ ਚੋਣਾਂ ਰਾਹੀਂ, ਵੋਟਾਂ ਰਾਹੀਂ, ਬੇਸ਼ੱਕ ਉਹਨਾਂ ਨੇ ਉਹ ਵੋਟਾਂ ਕਿਸ ਤਰ੍ਹਾਂ ਪਵਾਈਆਂ, ਕਿਹਨਾਂ ਦੀਆਂ ਪਵਾਈਆਂ, ਤਾਂ ਇਸ ਵਾਰ ਸਿੱਖਾਂ ਦੀ ਜਿਹੜੀ ਹੈਗੀ ਸਥਿਤੀ ਨੂੰ ਕਿਵੇਂ ਦੇਖਦੇ, ਕਿਉਂਕਿ ਤੁਸੀਂ ਲਗਾਤਾਰ ਵੱਡੇ ਸਵਾਲ ਜਾਂਦੇ ਰਹਿੰਦੇ ਹੋ। ਸਿੱਖਾਂ ਦੀ ਇਸ ਤਰ੍ਹਾਂ ਹੈ ਕਿ ਜਿਹੜੇ ਸਾਡੇ ਉਹਨਾਂ ਦੇ ਉਲਟ ਇਲੈਕਸ਼ਨ ਲੜਨਾ, ਜਿਹੜਾ ਪਾਰਟੀਆਂ ਨੇ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ। 10 ਗਰੁੱਪ ਨੇ, ਜ਼ੋਰ ਸਾਰਿਆਂ 'ਚ, ਜੋਸ਼ ਸਾਰਿਆਂ ਦੇ ਵਿੱਚ, ਜਦੋਂ ਤੁਸੀਂ ਇਕੱਠੇ ਹੀ ਨਾ ਹੋਵੋਗੇ ਤਾਂ ਤੁਹਾਡਾ ਜੋਸ਼ ਕੀ ਕਰੇਗਾ? ਤੁਸੀਂ ਆਪਸ 'ਚ ਬੰਦੇ ਖੜ ਕੇ ਹਰਾ ਲਓਗੇ, ਉਹ ਬੰਦਾ ਜਿੱਤ ਜਾਏਗਾ। ਜੇ ਤੁਸੀਂ ਇਸ ਵਾਰ ਵੀ ਤੁਸੀਂ ਇਕੱਠੇ ਨਾ ਹੋਏ ਤੇ ਫਿਰ ਤੁਸੀਂ ਵੀ ਯਾਰ ਇੱਕ ਮਜ਼ਾਕ ਦਾ ਪਾਤਰ ਜੇ, ਫਿਰ ਇਲੈਕਸ਼ਨ ਨਾ ਲੜੋ, ਨਾ ਲੋਕਾਂ ਨੂੰ ਖਰਾਬ ਕਰੋ, ਫਿਰ ਇੱਕ
ਸਾਡੇ ਸਿੱਖਾਂ 'ਚ ਵੀ ਕਮੀ ਹੈ। ਇਹ 10 ਗਰੁੱਪ ਨੇ, 10 ਗਰੁੱਪ ਇਕੱਠੇ ਹੋਣ, ਇਕੱਠੇ ਹੋ ਕੇ ਇਲੈਕਸ਼ਨ ਲੜਨ। ਪਰ ਸਿਆਪਾ ਤਾਂ ਇਕੱਠੇ ਹੀ ਨਹੀਂ ਹੁੰਦੇ, ਇਹ ਤਾਂ ਮਿਸਲਾਂ ਵਾਂਗੂ ਜਿਵੇਂ 1768 ਦੇ ਬਾਅਦ ਸ਼ੇਰੇ ਪੰਜਾਬ ਨੇ ਇਕੱਠਿਆ ਕੀਤੇ ਨੇ, ਉਹੀ ਕੰਮ ਇਹਨਾਂ ਦੇ ਹੁਣ ਨੇ। ਕੋਈ ਤੁਹਾਨੂੰ ਜਾਪਦਾ ਇਸ ਵਕਤ ਇਹਨਾਂ ਮਿਸਲਾਂ ਜਿਹੜੀਆਂ ਵੰਡੀਆਂ ਹੋਈਆਂ ਨੇ, ਕਿ ਇੱਕ ਦਹਾਕਾ ਹੋ ਗਿਆ ਚੋਣਾਂ ਹੋਈਆਂ ਨੂੰ, ਕੋਈ ਜਾਪਦਾ ਵੀ ਸ਼ਾਇਦ ਉਹ ਬੰਦਾ ਜੇ ਨਾਮ ਲੈ ਸਕੋ ਜਾਂ ਵੀ ਉਹ ਬੰਦਾ ਇਹ ਕੋਸ਼ਿਸ਼ ਕਰ ਸਕਦਾ, ਕਿਉਂਕਿ ਵੱਖ ਵੱਖ ਰਾਹ ਨੇ ਔਰ ਗੱਲਾਂ ਕੀਤੀਆਂ ਜਾ ਰਹੀਆਂ ਨੇ ਵੀ ਅਸੀਂ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਵਾਂਗੇ, ਕੋਈ ਉੱਥੇ ਬੈਠਾ, ਕੋਈ ਉੱਥੇ ਬੈਠਾ, ਕੋਈ ਉੱਥੇ ਬੈਠਾ। ਕਬਜ਼ਾ ਕਿਵੇਂ ਛਡਾਓਗੇ? ਦੱਸਦਾ ਤਾਂ ਤੁਸੀਂ ਬੰਦੇ ਨਾਲ ਲਈ ਫਿਰਦੇ ਹੋ, ਕਿਉਂਕਿ ਕਬਜ਼ਾ ਤਾਂ ਚੋਣਾਂ ਨਾਲ ਹੈ ਨਾ, ਬੈਠਾ ਹੋਣਾ ਤਾਂ ਗੋਲੀਆਂ ਨਾਲ ਕਬਜ਼ਾ ਲੈਣਾ ਹੀ ਨਹੀਂ ਹੈ। ਸੋ ਹੁਣ ਇਹਨਾਂ 'ਚ ਆਪਾਂ ਇੱਕ ਨੂੰ ਸਲਾਹ ਦੇਵਾਂਗੇ, ਕਿਉਂਕਿ ਉਹ ਕਹੂਗਾ ਕਿ ਵਕੀਲ ਦਾ ਦੂਜੇ ਉਹਦਾ ਮੈਂਬਰ ਹੈ ਜਾਂ ਦੀ ਸਪੋਰਟ ਕਰਦਾ। ਸਾਰੇ ਹੀ ਨੇ ਇਹਨਾਂ ਨੂੰ, ਚਾਹੇ ਜਥੇਦਾਰ ਭਾਈ ਰਣਜੀਤ ਸਿੰਘ ਹੈ, ਚਾਹੇ ਸਰਦਾਰ ਸਿਮਰਜੀਤ ਸਿੰਘ ਮਾਨ ਹੈ, ਚਾਹੇ ਦਲ ਖਾਲਸਾ ਹੈ, ਇਹਨਾਂ ਤਿੰਨਾਂ ਗਰੁੱਪਾਂ ਨੂੰ, ਚਾਰਾਂ ਨੂੰ ਇਕੱਠੇ ਹੋ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚਾਹੇ ਪਰਚੀ ਪਾ ਲੈਣ, ਚਾਹੇ ਉੱਥੋਂ ਵਾਕ ਲੈ ਲੈਣ। ਮਹਾਰਾਜ ਮੰਨਦੇ ਨੇ ਸਾਰੇ, ਮਹਾਰਾਜ ਨੂੰ ਨੇ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੇ ਫਿਰ ਜੇ ਧਾਰਕੀ ਜਿੱਥੇ ਮਹਾਰਾਜ ਨੂੰ ਚੰਗਾ ਲੱਗੇਗਾ ਆਪੇ ਹੋ ਜਾਏਗਾ, ਉਹਦੀ ਹਜ਼ੂਰੀ 'ਚ ਬਹਿ ਕੇ ਇਕੱਠੇ ਹੋ ਜਾਓ ਤੇ ਜੋ ਅੱਗੇ ਫੈਸਲਾ ਜਿਹਦੇ ਬੰਦੇ ਜਿੱਤਣਗੇ ਆਪੇ ਹੋ ਜਾਏਗਾ ਕੰਮ ਹੋ ਜਾਏ। ਪਰ ਸ਼੍ਰੋਮਣੀ ਕਮੇਟੀ ਨੇ ਵੀ ਪਿਛਲੇ ਅੰਦਾਜ਼ਨ 2-2.5 ਸਾਲ 'ਚ ਜਾਂ ਖਾਸ ਕਰਕੇ ਪੂਰੇ 1 ਸਾਲ ਦੇ ਵਿੱਚ ਅਜਿਹੇ ਕੰਮ ਕੀਤੇ ਨੇ, ਜਿਹੜੀਆਂ 3-4 ਸੰਸਥਾਵਾਂ ਤੁਸੀਂ ਨਾਮ ਗਿਣਾਏ ਆ ਉਹੀ ਰਾਹ ਦੇ ਤੁਰੇ ਨੇ। ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਬਲੈਕ ਲਿਸਟ ਸੂਚੀਆਂ ਦੀ ਗੱਲ ਕਰ ਲਈਏ, ਹੋਰ ਕਈ ਗੱਲਾਂ ਦੇ ਉੱਤੇ, ਜਿੱਦਾਂ ਹੁਣ ਕੈਨੇਡਾ ਦੇ ਜਿਹੜੇ ਖਾਲਿਸਤਾਨੀ ਆਗੂ ਦਾ ਕਤਲ ਹੋਇਆ, ਅਕਾਲੀ ਦਲ ਬਾਦਲ ਦੇ ਲੀਡਰ, ਉਹਨਾਂ ਦੀਆਂ ਪੋਸਟਾਂ ਪਾ ਰਹੇ, ਬੜਾ ਮਾੜਾ ਹੋਇਆ, ਮਾੜਾ ਤਾਂ ਹੋਇਆ ਪਰ ਇਹ ਪੋਸਟਾਂ ਪਾ ਰਹੇ। ਦੇਖੋ ਪੋਸਟਾਂ ਇਹਨਾਂ ਨੂੰ ਉਹ ਵੀ ਪਾਉਣੀਆਂ ਚਾਹੀਦੀਆਂ ਜਿਹੜੇ ਉੱਥੇ ਬਹਿਬਲਕਲਾਂ 2015 ਦਾ ਐਪੀਸੋਡ ਸੀ। ਇਹਨਾਂ ਨੂੰ 2007 ਦੀਆਂ ਪੋਸਟਾਂ ਵੀ ਪਾਉਣੀਆਂ ਚਾਹੀਦੀਆਂ ਜਦੋਂ ਸਿੱਖ ਕੁੱਟੇ ਸੀ ਇੱਥੇ ਰਜਿੰਦਰਾ ਕਾਲਜ ਕੋਲ, ਗਾਤਰੇ ਵਾਲੇ ਸਿੱਖ ਲਾਹ ਲਾ ਕੇ ਪ੍ਰੇਮੀਆਂ ਨੇ ਕੁੱਟੇ ਸੀ ਅਤੇ ਪ੍ਰੇਮੀਆਂ ਦੇ ਉਲਟ ਕੋਈ ਐਕਸ਼ਨ ਨਹੀਂ ਸੀ ਹੋਇਆ। ਇਹਨਾਂ ਨੂੰ 2012 ਦੀ ਪੋਸਟ ਪਾਉਣੀ ਚਾਹੀਦੀ ਜਦੋਂ ਉਹਨਾਂ ਨੇ ਪਰਚਾ ਕੈਂਸਲ ਕੀਤਾ ਸੀ ਸਰਸੇ ਵਾਲੇ ਬਾਬੇ ਦੇ ਖਿਲਾਫ਼। ਕਾਰਨ ਕੀ ਆ? ਉਹ ਪਖੰਡਵਾਦ ਤੁਹਾਡੇ ਤੋਂ ਅੱਗੇ ਲੰਘ ਗਏ ਨੇ, ਉਹ ਡਰਾਮੇ ਕਰ ਰਹੇ ਨੇ ਇਸ ਵਕਤ, ਵਿਖਾਵਾ ਕੀਤਾ ਜਾ ਰਿਹਾ, ਵਿਖਾਵਾ ਕੀਤਾ ਜਾ ਰਿਹਾ। ਕੋਈ ਸਿੱਖ ਨਹੀਂ, ਉਹ ਜਿੱਦਣ ਇਲੈਕਸ਼ਨ ਜਿੱਤ ਗਏ ਤੁਹਾਡੇ ਉਹਨਾਂ ਟੂਈ ਦੇ ਲੱਤ ਮਾਰਨੀ ਉਹਨਾਂ ਨੇ। ਸ਼੍ਰੋਮਣੀ ਕਮੇਟੀ ਕਹਿੰਦੀ 31 ਲੱਖ ਸਿੱਖ ਸੰਗਤ ਦੇ ਅਸੀਂ ਸਾਈਨ ਕਰਾ ਕੇ ਸਰਕਾਰ ਨੂੰ ਸੌਂਪਣੇ, ਬੰਦੇ ਰਿਹਾ ਕਰੋ ਸਾਡੇ, ਜੋ ਮਰਜ਼ੀ ਕਰ ਲੈਣ। ਅੱਜ ਸਾਡੇ ਬੰਦੇ ਇਕੱਠੇ ਹੋ ਜਾਣ, 4-5 ਗਰੁੱਪ ਨੇ ਜਿਹੜੇ, ਤੇ ਮਹਾਰਾਜ ਦੀ ਕਿਰਪਾ ਰਹੀ ਇਲੈਕਸ਼ਨ ਇਹੀ ਜਿੱਤਣਗੇ, ਉਹ ਨਹੀਂ ਇਲੈਕਸ਼ਨ ਜਿੱਤਦੇ, ਕਿਉਂਕਿ ਬਹੁਤ ਵੱਡਾ ਕਾਂਡ ਕੀਤਾ ਪੰਜਾਬ ਦੇ ਅੰਦਰ, ਭੱਠਾ ਵਾ ਕੇ ਰੱਖਤਾ ਪੰਜਾਬ ਦਾ। ਮੈਂ ਤੁਹਾਨੂੰ ਅੱਜ ਤੱਕ ਚੈਨਲ, ਆਹ ਗੱਲਾਂ ਤਾਂ ਨੋਰਮਲ ਨੇ ਕਿ ਪੰਜਾਬ ਦੀ ਹਿਸਟਰੀ ਦਿਖਾਓ, ਇਹ ਤਾਂ ਬੜੀ ਨੋਰਮਲ ਗੱਲ ਹੈ, ਪਰ ਦਿਮਾਗ 'ਚ ਨਹੀਂ ਇਹਨਾਂ ਦੀ ਆ ਰਹੀ, ਦਿਮਾਗ 'ਚ ਹੈਗੀ ਹੈ। ਜੇ ਹਿਸਟਰੀ ਦਿਖਾਵਾਂਗੇ ਤਾਂ ਸਿੱਖ ਸਾਡੇ ਨਾਲੋਂ ਟੁੱਟੇਗਾ, ਕਿਉਂਕਿ ਸਾਡੇ ਸਿੱਖਾਂ ਨੇ ਸਾਡੇ ਸਿਰ ਦੇ ਸਵਾਹ ਪਾਈ ਹੋਈ ਹੈ। ਜਿਹੜੇ ਸਿੱਖ ਅਸੀਂ ਅਜੇ ਵੀ ਟਰਾਲੀਆਂ ਦੇ ਨਾਲ ਚੜ੍ਹੇ ਫਿਰਦੇ ਹਾਂ, ਅਸੀਂ ਸਿੱਖ ਥੋੜ੍ਹਾ, ਅਸੀਂ ਤਾਂ ਆਪਦੇ ਗੁਰੂ ਗੋਬਿੰਦ ਸਿੰਘ ਬਾਰੇ ਦਾ ਮਜ਼ਾਕ ਬਣਾ ਕੇ ਉਹਨਾਂ ਲੀਡਰਾਂ ਨੂੰ ਤੇਰੀ ਸੋਚ 'ਤੇ ਪਹਿਰਾ ਜਾਵਾਂਗੇ, ਠੋਕ ਕੇ ਲਾਣ ਤਾਂ ਸਾਨੂੰ ਅਜੇ। ਸੋ ਸਾਡਾ, ਅਸੀਂ ਤਾਂ ਪੱਠਾ ਪਾਉਣ ਵਾਲੇ ਆਪਦਾ ਆਪ ਹੀ ਹਾਂ। ਸੋ ਅੱਜ ਚੈਨਲ ਬਣੇ, ਆਪਦੇ ਸਿੱਖਾਂ ਦੀ ਸਾਡੀ ਗੱਲ ਹੋਵੇ, ਉੱਥੇ ਸਾਡੀ ਹਿਸਟਰੀ ਹੋਵੇ, ਉਹ ਲਾਹੌਰ ਤੋਂ ਲੈ ਕੇ ਜਮਰਾਓ ਤਿੱਕਰ ਅਤੇ ਅਫਗਾਨ ਤਿੱਕਰ ਪਤਾ ਲੱਗੇ, ਇੱਧਰ ਅਸੀਂ ਤਿੱਬਤ ਤੋਂ ਅੱਗੇ ਜਾ ਕੇ ਅਸੀਂ ਰਾਜ ਕੀਤਾ ਹਿਸਟਰੀ 'ਚ ਕਿਉਂ ਨਹੀਂ ਦਿਖਾਉਂਦੇ? 10-10 ਸਾਲ ਦੇ ਬੱਚੇ ਨੂੰ ਪਤਾ ਹੋਵੇ ਕਿ ਆ ਸ਼੍ਰੀਨਗਰ ਜਿਹੜਾ ਤਾਂ ਤੁਹਾਡਾ ਲੇਹ ਹੈ, ਸਾਡਾ ਕਬਜ਼ਾ ਸੀ ਇਸ ਦੇ ਉੱਤੇ। ਸੋ ਸ਼ੇਰੇ ਪੰਜਾਬ ਵਰਗੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਉਹਦੇ 'ਤੇ ਖਰੇ ਉਤਰਨਾ ਬਹੁਤ ਔਖਾ। ਜੀ ਬਿਲਕੁਲ। ਤਾਂ ਸਿੱਖਾਂ ਦਾ ਮੁਕੱਦਸ ਅਸਥਾਨ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਸਿੱਧੇ ਪ੍ਰਸਾਰਣ ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜਾ ਪੰਜਾਬ ਦੀ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕੀ ਢਾਂਚਾ ਜਿਹੜਾ ਉਹ ਆਮੋ ਸਾਹਮਣੇ ਹੁੰਦਾ ਜਾਪ ਰਿਹਾ, ਪਰ ਅੱਜ ਭਗਵੰਤ ਮਾਨ ਨੇ ਆਪਣੀ ਕਈ ਗੱਲ ਪਗਾ ਦਿੱਤੀ ਹੈ, ਉਹਨਾਂ ਨੇ ਗੁਰਦੁਆਰਾ ਐਕਟ ਨਵਾਂ ਜਿਹੜਾ ਪਾਸ ਕਰ ਦਿੱਤਾ। ਚੈਨਲ ਨੂੰ ਲੈ ਕੇ ਅਗਲੇਰੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਗੱਲਬਾਤ ਹੋਏਗੀ, ਕਿਹੜਾ ਚੈਨਲ ਜਾਂ ਕਿਸ ਤਰੀਕੇ ਦਾ ਢਾਂਚਾ, ਕਿਹੜਾ ਉੱਥੇ ਟੀਮ ਸੈਟਅਪ ਹੁੰਦੀ ਹੈ, ਕਿਹੜੇ ਕੈਮਰੇ, ਕਿਸ ਤਰ੍ਹਾਂ ਸਾਰਾ ਹੋਏਗਾ, ਕਿਉਂਕਿ ਇਹਨੂੰ ਲੈ ਕੇ ਕਾਫੀ ਜਿਹੜੀ ਹੈਗੀ ਆ ਉਹ ਮਾਹੌਲ ਜਿਹੜਾ ਉਹ ਦੁਬਿਧਾ ਅਤੇ ਰੌਚਕ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਕੋਲ ਜਿਹੜਾ ਪ੍ਰਬੰਧ ਨੇ ਸ਼੍ਰੀ ਦਰਬਾਰ ਸਾਹਿਬ ਦੇ, ਪਰ ਉਹ ਜਿਹੜੀ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਪੂਰਨ ਤੌਰ 'ਤੇ ਬੇਸ਼ੱਕ ਸਿੱਖਾਂ ਦੀ ਸਰਵਉੱਚ ਅਦਾਲਤ ਹੈ, ਪਰ ਉਹ ਇਸ ਵਕਤ ਜਿਹੜੀ ਅਰਧ ਸਰਕਾਰੀ ਜਥੇਬੰਦੀ ਵਾਂਗ ਜਾਂ ਸੰਸਥਾ ਵਾਂਗ ਕੰਮ ਕਰਦੀ ਹੈ। ਸ਼੍ਰੋਮਣੀ ਕਮੇਟੀ ਦੇ ਸਾਰੇ ਕੰਮਾਂ ਦੇ ਉੱਤੇ ਅੰਮ੍ਰਿਤਸਰ ਦੇ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਦੀ ਜਿਹੜੀ ਹੈਗੀ ਨਿਗਾਹ ਰਹਿੰਦੀ ਹੈ, ਇੱਕ ਝਾੜੂ ਤੋਂ ਲੈ ਕੇ ਵੱਡੀਆਂ ਚੀਜ਼ਾਂ ਤੱਕ ਜਿਹੜਾ ਸਾਰੇ ਦਾ ਸਾਰਾ ਜਿਹੜਾ ਉਹ ਬਜਟ ਆਦਿ ਤਿਆਰ ਹੁੰਦਾ ਉਹ ਸਰਕਾਰ ਦੀ ਨਿਗਾਹ ਤੋਂ ਬਾਹਰ ਨਹੀਂ ਹੁੰਦਾ। ਤਾਂ ਇਸ ਚੈਨਲ ਦੇ ਬਾਰੇ ਵੀ ਸਰਕਾਰ ਜਿਹੜੀ ਹੈ ਬਿਲਕੁਲ ਉਹ ਸੁਰਖਰੂ ਹੈ, ਤਾਂ ਹੀ ਤਾਂ ਸ਼੍ਰੋਮਣੀ ਕਮੇਟੀ ਨੇ ਜਿਹੜਾ ਹੈਗਾ ਇਸ ਗੱਲ ਨੂੰ ਜਿਹੜਾ ਡਿਨਾਈ ਕੀਤਾ, ਇਸ ਗੱਲ ਦੀ ਵਿਰੋਧ ਤਾਂ ਕੀਤੀ, ਪਰ ਦੂਜੇ ਪਾਸੇ ਜਾਂਦੇ ਜਾਂਦੇ ਇਹ ਵੀ ਗੱਲ ਕਹਿੰਦੇ ਨੇ ਕਿ ਨਵੇਂ ਬਣੇ ਜਹਿਦਾਰ ਗਿਆਨੀ ਰਘਵੀਰ ਸਿੰਘ ਨੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ, ਲਿਵ ਲਾਏ ਕਿ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਜਿਹੜੇ ਨੇ ਮਿਲ ਬੈਠ ਕੇ ਟੀਵੀ ਚੈਨਲ ਬਾਰੇ ਮਸਲਾ ਹੱਲ ਕਰ ਲੈਣ। ਪਰ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਨਵਾਂ ਸਿੱਖ ਐਕਟ ਪਾਸ ਕਰਕੇ ਆਪਣੀ ਲੀਕ ਖਿੱਚ ਦਿੱਤੀ ਹੈ।